वीकेंड तो बाद तुहाडा सारयां दा रेडियो चंड परदेसी दे वेड़े दे विच इक वार फिर स्वागत करदा जी। मैं तुहाडा अपना दोस्त ते होस्ट गुरजीत सिंह ते लैके हाजिर हां जी तुहाडा अपना प्रोग्राम शो गुरजीत दा। कहिंदे थोड़ा थोड़ा हसना जरूर चाहिदा ते बिल्कुल जी कहिंदे ने जदो हसे दी गल करदे आ ते उस हासे दे विचों असी किते ना किते हैं अपनियां यादां नूं इकट्ठा कर लैंदे आ। पर किते ना किते बहुत ऐसे परिवार ने जिन्हां दे हासे उड़ जांदे ने किते ना किते किस कारण करके। पर हर एक इंसान किते ना किते इस गल नूं भी चेते रखदा ना कि असी इन्हां दिनां दे विचों निकले सीगे ते अज दिन चंगे ने ते ना ही कल माड़े सीगे, क्यों किते ना किते इह दिन आंदे ते जांदे रहिंदे ने। ते जेकर किसे दे इंसान दे उत्ते माड़े दिन भी आंदे ने तां पर उस इंसान दी सेवा भावना करन वास्ते जां उस दी मदद करन वास्ते कोई ना कोई ऐसा इंसान भी उस परमात्मा वल्लों तैयार हुंदा है जो उस दी मदद कर दिंदा है। ते अज असी भी सेवा दी गल करन लग्गे जी, मानवता दी सेवा। ते मानवता दी सेवा दे विच जेकर तुसी भी कोई गलबात सांझी करना चाहते हो जां कोई विचार सांझे करना चाहते हो तो जुड़ सकते हो जी रेडियो चन्न परदेसी दे माध्यम राही। ते अज साडे नाल मानवता दी सेवा दे उत्ते गलबात करन वास्ते जुड़नगे जी निशान सिंह कालो जी। ते तुसी भी गलबात करन वास्ते जिन्हां नंबरां दे राही साडे नाल जुड़ सकते हो, नंबर ने जी यूनाइटेड स्टेट तो 8156760004, कैलीफोर्निया 5591128, वैनकूवर 7788196383, ऑस्ट्रेलिया 03901344119, होंगकोंग 8170013, यूनाइटेड किंगडम 32872145, यूके 3309981109, ते भारत दा नंबर तुहानू सारयां नू चेते है जी 9888909139, जानी कि 9888809139। इन्हां नंबरां दे राही तुसी जुड़ सकदे हो शो गुरजीत दा दे विच रेडियो चन्न परदेसी दे वधण दी गल्लबात करन वास्ते। साडे नाल कुछ ही समय दे विच जुड़दे ने जी निशान सिंह कालो जी, ते गलबात दा विशा जिहड़ा जी मानवता दी सेवा। ते जदों तक मैं कल साहब नूं तुहाडे रूबरू करदा ते तुसीं सुनो एक गीत, फिर करदे आं अज दे इस विशे दे उत्ते गलबात। एक इंसान है जिसने है इस दुनिया दे विच वसरे लोकां दी किते ना किते सेवा करन दा है बल जिसनूं बख्श दिंदा है परमात्मा। ते फिर ओ हर एक इंसान यही उस अरदास करदा है कि परमात्मा मैनूं इन्ना क बल बख्शी कि मैं इस दुनिया दे विच जां इस जहान दे उत्ते जिन्ने भी जीव जंतु ने जां किसे भी तरह दे इंसान ने किसे भी रंग रूप दे विच जिस तरह दी तुसी मेरे तो सेवा लै सकदे हो ते मैं उस सेवा नूं करन वास्ते अपनी समर्था तुहाडे हुक्म दे मुताबक कर सकां। ते किसे स्याणे ने कहा ना जी, कहिंदे ने प्रसाद लैणा होवे तां ना स्वाद ना देखो, कीर्तन सुनना होवे तां जगह ना देखो, ते जे किसे नूं बेनती करनी है तां स्वार्थ ना देखो, ते रहमत देखनी है तां जरूरत ना देखो, ते किसे दी जे सेवा करनी है तां फिर कदे कोई घड़ी ते कदे कोई पल ऐसा ना देखो जदों तुहाडा दिल करे ते तुसी उस इंसान दी सेवा कर सकदे हो। ते अज जेकर आपां गल करिए जी सेवा भावना दी जां फिर मनुखता दी सेवा दी, कहिंदे ने गुरु साहब ने भी गुरबाणी दे विच बड़ा लिखिया गुर की सेवा शब्द विचारिए होमे मारे करनी सार। हर एक इंसान किते ना किते अपनी सेवा दे नाल उस किते एक ऐसे इंसान नूं भी बदल सकदा है जो किते ना उते उस इंसान दे नाल बुरा व्यवहार करके हटिया हुंदा है। पर अज दुनिया दे हर कोने विच बैठे सिखां वास्ते भी मान दी गल है कि उन्होंने
ਇਹ ਸੇਵਾ ਭਾਵਨਾ ਦੇ ਨਾਲ ਕੁੱਲ ਦੁਨੀਆਂ ਦੇ ਵਿੱਚ ਆਪਣੀ ਇੱਕ ਵੱਖਰੀ ਪਹਿਚਾਣ ਬਣਾਈ ਉਸ ਗੁਰੂ ਸਾਹਿਬਾਨਾਂ ਦੇ ਦਿੱਤੇ ਹੋਏ ਵਚਨਾਂ ਦੇ ਮੁਤਾਬਕ, ਹੁਕਮਾਂ ਦੇ ਮੁਤਾਬਕ ਅੱਗੇ ਨੂੰ ਚੱਲਦੇ ਜਾ ਰਹੇ ਨੇ ਅਤੇ ਮਾਨਵਤਾ ਦੀ ਸੇਵਾ ਕਰਦੇ ਜਾ ਰਹੇ ਨੇ। ਅਤੇ ਅੱਜ ਰੇਡੀਓ ਚੰਨ ਪਰਦੇਸੀ 'ਤੇ ਵੀ ਸਾਡੇ ਨਾਲ ਜੁੜ ਰਹੇ ਨੇ ਜੀ, ਲੰਡਨ ਦੀ ਧਰਤੀ ਤੋਂ, ਜਿਹੜੇ ਕਿ ਗਲੋਬਲ ਸਿੱਖ ਵੀਜ਼ਾ ਦੇ ਡਾਇਰੈਕਟਰ, ਕਮਿਊਨੀਕੇਸ਼ਨ ਐਂਡ ਕੈਂਪਿੰਗ ਦੇ ਡਾਇਰੈਕਟਰ ਸਰਦਾਰ ਨਿਸ਼ਾਨ ਸਿੰਘ ਕਾਲੋ ਜੀ। ਤੇ ਨਿਸ਼ਾਨ ਸਿੰਘ ਕਾਲੋ ਜੀ, ਤੁਹਾਡਾ ਰੇਡੀਓ ਚੰਨ ਪਰਦੇਸੀ ਦੇ ਵਿੱਚ ਸਵਾਗਤ ਹੈ ਜੀ। ਸਤਿ ਸ਼੍ਰੀ ਅਕਾਲ ਜੀ ਗੁਰਦੀਪ ਜੀ, ਕੀ ਹਾਲ ਹੈ, ਠੀਕ ਠਾਕ ਹੋ ਜੀ? ਹਾਂਜੀ, ਬਹੁਤ ਵਧੀਆ ਜੀ, ਕਿਰਪਾ ਜੀ, ਤੁਸੀਂ ਦੱਸੋ, ਠੀਕ ਠਾਕ ਜੀ? ਧੰਨਵਾਦ, ਬਿਲਕੁਲ ਜੀ, ਧੰਨਵਾਦ ਜੀ ਤੁਹਾਡਾ, ਤੁਸੀਂ ਪ੍ਰੋਗਰਾਮ ਸ਼ਾਮਿਲ ਕੀਤਾ ਜੀ। ਦੱਸੋ ਮੇਰੇ ਲਈ ਕੀ ਸੇਵਾ ਜੀ? ਬਾਕੀ ਜੀ ਸੇਵਾ ਦੀ ਗੱਲ ਵੀ ਕਰਦੇ ਜੀ ਆਪਾਂ, ਤੇ ਸਭ ਤੋਂ ਪਹਿਲਾਂ ਜੀ ਅੱਜ ਕੈਨੇਡਾ ਦੇ ਵਿੱਚ ਵਸਦੇ ਸਾਰੇ ਹੈ ਜਿੰਨੇ ਵੀ ਭੈਣ ਭਰਾ ਵਸਦੇ ਨੇ ਉਹਨਾਂ ਨੂੰ ਤਹਿ ਦਿਲੋਂ ਧੰਨਵਾਦ। ਤੇ ਨਾਲ ਮੈਨੂੰ ਲੱਗਦਾ ਜੀ ਹੁਣੇ ਪਤਾ ਲੱਗਿਆ ਵੀ ਅੱਜ ਦਿਨ ਜਿਹੜਾ ਹੈ ਜੀ ਤੁਹਾਡਾ ਛੁੱਟੀ ਦਾ ਹੀ ਹੈ, ਕਿਉਂਕਿ ਅੱਜ ਉੱਥੇ ਹੋਲੀਡੇ ਹੈ ਅਤੇ ਥੈਂਕਸ ਗਿਵਿੰਗ ਡੇ ਹੈ, ਉੱਥੇ ਮਨਾਇਆ ਜਾ ਰਿਹਾ, ਜਿਹੜੀ ਕਿ ਕਿਸੇ ਦੀ ਮਦਦ ਕਰਨ ਦਾ ਦਿਨ। ਅਤੇ ਮੈਂ ਨਿਸ਼ਾਨ ਸਿੰਘ ਜੀ ਤੁਹਾਡੇ ਤੋਂ ਵੀ ਮਾਫ਼ੀ ਮੰਗਦਾ ਵੀ ਆਪਾਂ ਪਿਛਲੇ ਇੱਕ ਦੋ ਹਫ਼ਤੇ ਪਹਿਲਾਂ ਪ੍ਰੋਗਰਾਮ ਕਰਨਾ ਸੀ ਪਰ ਤਕਨੀਕੀ ਖਰਾਬੀ ਕਰਕੇ ਇਸ ਪ੍ਰੋਗਰਾਮ ਨੂੰ ਨਹੀਂ ਕਰ ਪਾਏ। ਪਰ ਅੱਜ ਬੜਾ ਖੁਸ਼ੀ ਹੋ ਰਹੀ ਹੈ ਜਦੋਂ ਜਸਵਿੰਦਰ ਭਾਜੀ ਨੇ ਇਹ ਮੈਸੇਜ ਭੇਜਿਆ ਵੀ ਅੱਜ ਕੈਨੇਡਾ ਦੀ ਧਰਤੀ ਦੇ ਉੱਤੇ ਕਿਸੇ ਸੇਵਾ ਭਾਵਨਾ ਦਾ, ਜਿਹੜੀ ਕਿ ਥੈਂਕਸ ਗਿਵਿੰਗ ਡੇ ਮਨਾਇਆ ਜਾ ਰਿਹਾ, ਅਤੇ ਇਹ ਸਵੱਬ ਕਿਤੇ ਨਾ ਕਿਤੇ ਉਸ ਪਰਮਾਤਮਾ ਵੱਲੋਂ ਬਣਦਾ ਵੀ ਅੱਜ ਅਸੀਂ ਮਾਨਵਤਾ ਦੀ ਸੇਵਾ ਦੀ ਗੱਲ ਕਰਨ ਲੱਗਿਆ ਉੱਥੇ ਅੱਜ ਇਹ ਦਿਨ ਮਨਾਇਆ ਜਾ ਰਿਹਾ। ਤੇ ਗੱਲ ਹੈ ਜੀ ਫਿਰ ਮਾਨਵਤਾ ਦੀ ਸੇਵਾ, ਉਸ ਤੋਂ ਪਹਿਲਾਂ ਆਪਾਂ ਗੱਲ ਕਰ ਲਈਏ ਸੇਵਾ ਤੋਂ ਕੀ ਭਾਵ ਹੈ ਜੀ? ਸੇਵਾ ਗੁਰਜੀਤ ਜੀ ਇੱਕ ਅਜਿਹਾ ਸ਼ਬਦ ਹੈ ਹਾਂਜੀ ਜਿਸ ਦਾ ਦੁਨੀਆਂ ਦੇ ਵਿੱਚ ਕੋਈ ਹੋਰ ਤੋੜ ਨਹੀਂ ਹੈ। ਹਰ ਚੀਜ਼ ਦੁਨੀਆਂ ਦੀ ਹੈ ਜਿਹੜੀ ਹੈ, ਉਹਦੇ ਵਿੱਚ ਗਿਵ ਐਂਡ ਟੇਕ ਹੁੰਦਾ, ਕੁਛ ਦੇਣਾ ਤੇ ਕੁਛ ਲੈਣਾ, ਜਿਹੜਾ ਕੰਮ ਕੀਤਾ ਜਾਂਦਾ ਹੈ ਉਸ ਦੇ ਵਿੱਚ ਅਸੀਂ ਇਹ ਸੋਚਦੇ ਹਾਂ ਵੀ ਮੈਂ ਇਹ ਕੰਮ ਕਰਾਂਗਾ ਮੈਨੂੰ ਇਹਦੇ ਬਦਲੇ ਕੀ ਪ੍ਰਾਪਤ ਹੋਵੇਗਾ। ਹਾਂਜੀ, ਪਰ ਜਿਹੜੀ ਸੇਵਾ ਹੁੰਦੀ ਹੈ ਜੀ ਇਹ ਕੇਵਲ ਤੇ ਕੇਵਲ ਇਹ ਕਿਸੇ ਭਾਵਨਾ ਨੂੰ ਮੁੱਖ ਰੱਖ ਕੇ ਨਹੀਂ ਬਲਕਿ ਨਿਸ਼ਕਾਮ ਹੋ ਕੇ ਕੀਤੀ ਜਾਂਦੀ ਹੈ। ਜਿਹੜੀ ਸੇਵਾ ਹੈ ਉਸ ਵਿੱਚ ਗਿਵ ਐਂਡ ਟੇਕ ਨਹੀਂ ਹੁੰਦਾ, ਉਸ ਵਿੱਚ ਕੇਵਲ ਕਿਸੇ ਦੀ ਮਦਦ ਕਰਨਾ ਤੇ ਉਸ ਤੋਂ ਕੋਈ ਆਸ ਨਾ ਰੱਖਣਾ, ਫਲ ਦੀ ਆਸ ਨਾ ਰੱਖਣੀ, ਔਰ ਇਹ ਕੱਲੀ ਇਹੋ ਜੀ ਪੈਸੇ ਦੀ ਆਸ ਬਲਕਿ ਪ੍ਰਸਿੱਧੀ ਦੀ ਆਸ ਵੀ ਨਾ ਰੱਖਣੀ, ਆਪਣੇ ਆਪ ਨੂੰ ਛੁਪਾ ਕੇ ਰੱਖਣਾ, ਆਪਣੇ ਆਪ ਨੂੰ ਕੋਈ ਉਸ ਦੇ ਪ੍ਰਤੀ ਕੋਈ ਅਹੁਦਾ ਵੀ ਨਾ ਲੈਣਾ, ਔਰ ਆਪਣੇ ਆਪ ਦੇ ਅੰਦਰ ਮਹਿਸੂਸ ਕਰਨਾ ਕਿ ਮੈਂ ਸੇਵਾ ਕਰਕੇ ਉਸ ਪਰਮਾਤਮਾ ਦੇ ਦਰ ਦੇ ਉੱਤੇ ਆਪਣੀ ਹਾਜ਼ਰੀ ਲਵਾਈ ਹੈ। ਇਸ ਨੂੰ ਸੇਵਾ ਕਹਿੰਦੇ ਆ ਜੀ, ਜਿਸ ਵਿੱਚ ਕੋਈ ਵੀ ਕਿਸੇ ਕਿਸਮ ਦਾ ਲਾਲਚ, ਪ੍ਰੋਫਿਟ ਜਾਂ ਕਿਸੇ ਕਿਸਮ ਦਾ ਗਿਵ ਐਂਡ ਟੇਕ, ਲੈਣ ਦੇਣ ਨਾ ਹੋਵੇ, ਨਿਸ਼ਕਾਮ ਹੋਵੇ। ਗੁਰੂ ਸਾਹਿਬ ਜੀ ਨੇ ਬੜਾ ਸੁੰਦਰ ਇਸ ਦਾ ਫਰਮਾਨ ਕੀਤਾ ਹੈ, ਸੇਵਾ ਕਰਤ ਹੋਏ ਨਿਕਾਮੀ ਤਿਸਕੋ ਹੋਤ ਪ੍ਰਾਪਤ ਸਵਾਮੀ ਗੁਰਜੀਤ ਜੀ। ਬਿਲਕੁਲ ਜੀ, ਇਸ ਬਾਰੇ ਦੱਸਣ ਬਾਰੇ ਬੜਾ ਧੰਨਵਾਦ। ਤੇ ਨਾਲ ਨਾਲ ਜੀ ਤੁਸੀਂ ਹੁਣ ਆਪਣੇ ਬਾਰੇ ਵੀ ਥੋੜੀ ਜੀ ਜਾਣਕਾਰੀ ਸਰੋਤਿਆਂ ਨੂੰ ਦੇ ਦਿਓ ਜੀ। ਮੇਰੀ ਪਰਸਨਲ ਲਾਈਫ ਬਾਰੇ ਜਾਣਨਾ ਚਾਹੁੰਦੇ ਜੀ? ਹਾਂਜੀ ਹਾਂਜੀ ਗੁਰਜੀਤ ਜੀ, ਮੇਰਾ ਜਨਮ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਹੈ, ਪਿੰਡ ਪੀਰੋਵਾੜੀ ਤੇ ਕਰਨਾਮਾ ਹੈ, ਇਹ ਬਟਾਲਾ ਤਹਿਸੀਲ ਦੇ ਵਿੱਚ ਪੈਂਦੇ ਹਨ, ਬਟਾਲੇ ਤੋਂ 8 ਕਿਲੋਮੀਟਰ ਦੂਰ ਹੈ ਉੱਥੇ ਦਾ ਹੈ। ਅੱਛਾ ਜੀ। ਮੈਂ ਪ੍ਰਾਇਮਰੀ ਆਪਣੇ ਪਿੰਡ ਤੋਂ ਕੀਤੀ ਸਰਕਾਰੀ ਸਕੂਲ ਤੋਂ, ਤੇ 10ਵੀਂ ਸੀਨੀਅਰ ਸੈਕੰਡਰੀ ਸਕੂਲ, ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਹਰਪੁਰਾ ਧੰਬੋਈ ਤੋਂ ਕੀਤੀ। BA ਮੈਂ ਡੇਰਿੰਗ ਕਾਲਜ ਬਟਾਲੇ ਤੋਂ ਕੀਤੀ, ਔਰ ਮਾਸਟਰ MA ਜਿਹੜੀ ਪੋਲੀਟੀਕਲ ਸਾਇੰਸ ਦੀ ਮੈਂ ਲੁਧਿਆਣੇ ਤੋਂ ਆਪਣੇ ਨਾਨਕਿਆਂ ਤੋਂ ਆਰੀਆ ਕਾਲਜ ਲੁਧਿਆਣੇ ਤੋਂ ਕੀਤੀ, ਪੰਜਾਬ ਯੂਨੀਵਰਸਿਟੀ ਤੋਂ। 1979 ਦੇ ਵਿੱਚ ਮੈਂ ਇਹ ਆਪਣੀ ਐਜੂਕੇਸ਼ਨ ਜਿਹੜੀ ਕੰਪਲੀਟ ਕੀਤੀ ਤੇ 1979 ਦੇ ਵਿੱਚ ਹੀ ਮੈਂ ਜਿਹੜਾ ਗਵਰਨਮੈਂਟ ਸਰਵਿਸ ਜੁਆਇਨ ਕਰ ਲਈ। ਬਚਪਨ ਦੇ ਵਿੱਚ ਹੀ ਮੇਰੀ ਕਾਫੀ ਰੁਚੀ ਸੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹਨੀ, ਤੇ ਉਹ ਬਹੁਤ ਦਿਲ ਲਾ ਕੇ ਪੜ੍ਹਨੀ, ਮਨ ਲਾ ਕੇ ਪੜ੍ਹਨੀ, ਇਹ ਮੇਰੀ ਰੁਚੀ ਸੀ। ਜਦੋਂ ਮੈਂ ਬੋਰਡ ਵਿੱਚ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਜੁਆਇਨ ਕੀਤਾ ਤਾਂ ਕੁਛ ਦੇਰ ਬਾਅਦ ਉੱਥੇ ਇੱਕ ਗੁਰਮਤਿ ਵਿਚਾਰ ਸਭਾ ਬਣੀ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਉੱਥੇ ਅਸੀਂ ਮਨਾਉਣ ਲੱਗੇ। ਕੁਝ ਸਾਲਾਂ ਬਾਅਦ ਮੈਨੂੰ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਪਹਿਲੇ ਫੇਜ਼ ਦਾ ਜਨਰਲ ਸਕੱਤਰ ਸਰਬਸੰਮਤੀ ਨਾਲ ਬਣਾਇਆ ਗਿਆ, ਕਾਫੀ ਸਮਾਂ ਮੈਂ ਉੱਥੇ ਸੇਵਾ ਕੀਤੀ। ਉੱਥੋਂ ਗੁਰਜੀਤ ਜੀ
ਗੁਰਮਤਿ ਪ੍ਰਚਾਰ ਤੇ ਪ੍ਰਸਾਰ ਦੀਆਂ ਸਭਾਵਾਂ ਆਰੰਭ ਹੋਈਆਂ। ਅੱਛਾ ਜੀ। ਕਾਫੀ ਵੱਡੇ ਲੈਵਲ ਤੇ ਉੱਥੋਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਪ੍ਰਚਾਰ ਜਿਹੜਾ ਉਹ ਆਰੰਭ ਹੋਇਆ। ਗੁਰਮੁਖ ਸਮਾਗਮਾਂ ਦੇ ਰੂਪ ਵਿਚ, ਕੀਰਤਨ ਦਰਬਾਰਾਂ ਦੇ ਰੂਪ ਵਿਚ, ਕਥਾ ਤੇ ਢਾਡੀ ਦਰਬਾਰਾਂ ਦੇ ਔਰ ਕਵੀ ਦਰਬਾਰਾਂ ਦੇ ਰੂਪ ਵਿਚ ਬਹੁਤ ਸਾਰੇ ਸਮਾਗਮ ਹੋਏ। ਉਸ ਦੇ ਜ਼ਰੀਏ ਬਹੁਤ ਸਾਰੇ ਧਾਰਮਿਕ ਲੋਕਾਂ ਨਾਲ, ਵੱਡੀਆਂ ਵੱਡੀਆਂ ਸ਼ਖਸੀਅਤਾਂ ਨਾਲ ਜੋ ਹੈ ਮੇਰਾ ਮੇਲ ਜੋਲ ਵਧਿਆ। ਇੱਥੋਂ ਅੱਗੇ ਯਾਤਰਾਵਾਂ ਸ਼ੁਰੂ ਹੋਈਆਂ ਹਿੰਦੁਸਤਾਨ ਦੇ ਵਿਚ, ਕੋਨੇ ਕੋਨੇ ਵਿਚ, ਜਿੱਥੇ ਸਤਿਗੁਰੂ ਸਾਹਿਬ ਜੀ ਜਿੱਥੇ ਜਿੱਥੇ ਚਰਨ ਪਏ ਸਨ, ਲਗਭਗ ਸਾਰੀ ਜਗ੍ਹਾ ਤੇ ਨਹੀਂ ਪਰ ਬਹੁਤ ਸਾਰੀਆਂ ਜਗ੍ਹਾ ਦੇ ਉੱਤੇ, ਇੱਥੋਂ ਤੱਕ ਸਿੱਕਮ, ਆਸਾਮ, ਉੜੀਸਾ, ਆਂਧਰਾ ਪ੍ਰਦੇਸ਼, ਮਹਾਰਾਸ਼ਟਰ ਔਰ ਕਰਨਾਟਕਾ, ਪੰਜਾਬ ਤੋਂ ਲੈ ਕੇ ਸਾਰਾ ਇੱਕੋ ਜੰਮੂ ਕਸ਼ਮੀਰ ਦਾ ਲਾਸਟ ਬਾਰਡਰ ਪਾਕਿਸਤਾਨ ਦਾ। ਗੁਰਜੀਤ ਜੀ ਇਹ ਮੇਰੀਆਂ ਯਾਤਰਾਵਾਂ ਲਗਭਗ 27-28 ਦੇ ਕਰੀਬ ਹੋਈਆਂ। ਅੱਛਾ ਜੀ। ਨਾਲ ਹੀ ਗੁਰੂ ਘਰ ਦੀਆਂ ਸਭਾਵਾਂ ਸ਼ੁਰੂ ਹੋਈਆਂ ਸਰੋਸ ਦੇ ਦੌਰਾਨ ਹੀ, ਔਰ ਮੇਰੇ ਪਿੰਡ ਦੇ ਵਿਚ ਹੀ ਇੱਕ ਬਹੁਤ ਵੱਡਾ ਸਥਾਨ ਹੈ ਜਿਹਨੂੰ ਬਿਲਕੁਲ ਨੀਂਹ ਤੋਂ ਲੈ ਕੇ ਅੱਜ ਤੱਕ ਜਿੰਨੀ ਸੇਵਾ ਹੈ ਗੁਰੂ ਸਾਹਿਬ ਨੇ ਮੇਰੇ ਤੋਂ ਸੇਵਾ ਲਈ ਹੈ, ਉਹਦੇ ਵਿਚ ਲਗਭਗ 3-4 ਕਰੋੜ ਰੁਪਏ ਤੋਂ ਵੱਧ ਦੀ ਬਿਲਡਿੰਗ ਜਿਹੜੀ ਹੈ ਉਹ ਸੁੰਦਰ ਸਥਾਨ ਬਣਿਆ ਹੋਇਆ ਹੈ। ਔਰ ਜਿਹੜੇ ਯਾਤਰਾਵਾਂ ਦੇ ਨਾਲ ਜਿਹੜੇ ਗੁਰਮਤਿ ਸਮਾਗਮ ਸੀਗੇ ਉਹ ਲਗਭਗ 21 ਤੇ ਲਗਭਗ ਨਹੀਂ ਪੂਰੇ ਐਗਜੈਕਟ 21 ਵਰਲਡ ਲੈਵਲ ਦੇ ਸਮਾਗਮ ਉਹ ਹੋ ਚੁੱਕੇ ਹਨ। 22-6 ਫਰਵਰੀ 2022 ਨੂੰ ਹੋਣਾ ਹੈ। ਅੱਛਾ ਜੀ। ਛੋਟੇ ਸਮਾਗਮ ਉਸ ਜਗ੍ਹਾ ਉੱਤੇ ਹੋਰ ਕਾਫੀ ਸਾਰੇ ਹੋਏ ਹਨ। ਪੰਜਾਬ ਦੀ ਧਰਤੀ ਤੋਂ ਬਾਹਰ ਜਿੱਥੇ ਕਈ ਗੁਰਧਾਮਾਂ ਦੀ ਸੇਵਾ ਵਿਚ ਮੈਂ ਮਹਾਰਾਜ ਨੇ ਕਿਰਪਾ ਕੀਤੀ, ਮੇਰੇ ਤੋਂ ਹਿੱਸਾ ਪਾਇਆ ਹੈ। ਕਬੀਰ ਸਾਹਿਬ ਜੋਤੀ ਜੋਤ ਸਮਾਏ ਮਗਹਰ ਦੀ ਧਰਤੀ ਗੋਰਖਪੁਰ ਤੋਂ 24 ਕਿਲੋਮੀਟਰ ਪਹਿਲਾਂ, ਭਾਵੇਂ ਕਿ ਉਹ ਜਿਹੜੀ ਜ਼ਮੀਨ ਹੈ ਧਰਮ ਪ੍ਰਚਾਰ ਕਮੇਟੀ ਸ਼੍ਰੋਮਣੀ ਕਮੇਟੀ ਨੇ ਲਈ ਸੀ ਅਤੇ ਉਹਦੀ ਕਾਰ ਸੇਵਾ ਬਾਬਾ ਅਮਰੀਕ ਸਿੰਘ ਦਿੱਤੀ ਸੀ, ਪਰ ਉਸ ਵਿਚ ਮੇਰਾ ਯੋਗਦਾਨ ਬਹੁਤ ਵੱਡਾ ਸੀ। ਉੱਥੇ ਪਹਿਲਾ ਪ੍ਰਕਾਸ਼ ਕਰਨਾ, ਉੱਥੇ ਬਹੁਤ ਸਾਰੀਆਂ ਸੇਵਾਵਾਂ, ਉੱਥੇ ਮਿੱਟੀ ਪਾਉਣੀ, ਉੱਥੇ ਕਾਫੀ ਬਿਲਡਿੰਗਾਂ ਬਣਾਉਣੀਆਂ, ਉੱਥੇ ਸੀਵਰੇਜ ਦੇ ਕੰਮ ਕਰਾਉਣੇ, ਉੱਥੇ ਹੋਰ ਬਹੁਤ ਸਾਰੇ ਕੰਮ ਕਰਾਉਣੇ, ਉਹ 2 ਕੀਰਤਨ ਦਰਬਾਰ ਉਸ ਜਗ੍ਹਾ ਤੇ ਕਰਾਉਣੇ, 1.5 ਕਿਲੋਮੀਟਰ ਲੰਮਾ ਨਗਰ ਕੀਰਤਨ ਲੈ ਕੇ ਆਉਣਾ, ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਕਰਨਾ, ਇਹ ਸਾਰੀਆਂ ਸੇਵਾਵਾਂ ਉਸ ਜਗ੍ਹਾ ਤੇ। ਇਸ ਤੋਂ ਇਲਾਵਾ ਜੀ ਅੱਜ ਕੱਲ ਜਿਹੜਾ ਕਟਿਹਾਰ ਹੈ ਬਿਹਾਰ ਦੇ ਵਿਚ, ਪੁਰਾਣਾ ਜਿਹੜਾ ਪੂਰਨੀਆ, ਉੱਥੇ 7 ਪਿੰਡ ਗੁਰਸਿੱਖਾਂ ਦੇ ਆ, ਉਹਨਾਂ ਦੇ ਵਿਚ ਪੰਜਾਬੀ ਪੜ੍ਹਾਉਣੀ, ਇੱਥੋਂ ਪ੍ਰੋਫੈਸਰ ਰੱਖੇ ਨੇ, ਉਹਨਾਂ ਨੂੰ ਤਨਖਾਹ ਇੱਥੋਂ ਦੇਣੀ ਆਪਣੇ ਕੋਲੋਂ, ਉੱਥੇ 2.5 ਸਾਲ ਲਗਾਤਾਰ ਪੰਜਾਬੀ ਤੇ ਗੁਰਮੁਖੀ ਉਹਨਾਂ ਨੂੰ ਪੜ੍ਹਾਉਣੀ, ਗੁਰਮਤਿ ਦਾ ਪ੍ਰਚਾਰ ਕਰਨਾ। ਉੱਥੇ ਬਿਲਡਿੰਗਾਂ ਦੇ ਵਿਚ ਕਾਫੀ ਵੱਡਾ ਯੋਗਦਾਨ ਮਾਇਆ ਦਾ, ਸਕੂਲ ਦੇ ਵਿਚ ਕਾਫੀ ਵੱਡਾ ਯੋਗਦਾਨ ਮਾਇਆ ਦਾ, ਤੇ ਲੰਗਰਾਂ ਦੇ ਵਿਚ ਕਾਫੀ ਵੱਡਾ ਮਾਇਆ ਦਾ ਯੋਗਦਾਨ ਪਾਉਣਾ। ਉਸ ਜਗ੍ਹਾ ਤੇ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਉਸ ਸਥਾਨ ਤੇ ਬਿਹਾਰ ਦੇ ਵਿਚ ਅੱਜ ਤੋਂ 3 ਸਾਲ ਪਹਿਲਾਂ ਇੱਕ ਬਹੁਤ ਵੱਡਾ ਸਮਾਗਮ ਦਾ ਆਯੋਜਨ ਹੋਇਆ, ਜਿਸ ਵਿਚ ਉੱਥੋਂ ਦੇ ਬਿਹਾਰ ਦੇ ਮਾਨਯੋਗ ਮੁੱਖ ਮੰਤਰੀ ਨਿਤੀਸ਼ ਕੁਮਾਰ ਜੀ ਵੀ ਉੱਥੇ ਗਏ, ਉਹਨਾਂ ਨੇ ਵੀ ਹਾਜ਼ਰੀ ਭਰੀ ਸੀ। ਦਰਬਾਰ ਸਾਹਿਬ ਦੇ ਜਥਿਆਂ ਨੇ ਕਈ ਲੱਖਾਂ ਦੀ ਗਿਣਤੀ ਵਿਚ ਉੱਥੇ ਸੰਗਤਾਂ ਆਈਆਂ, ਉਸ ਦਾ ਵਿਕਾਸ ਦੇ ਵਿਚ ਸੇਵਾ ਦਾ ਬਹੁਤ ਵੱਡਾ ਯੋਗਦਾਨ, ਉੱਥੇ ਹਿੱਸਾ ਪਾਉਣ ਦਾ ਸਮਾਂ ਮਿਲਿਆ। ਇਸ ਤੋਂ ਇਲਾਵਾ ਜੇ ਆਸਾਮ ਦੇ ਵਿਚ ਧੋਬੜੀ ਸਾਹਿਬ ਨਵੇਂ ਪਾਤਸ਼ਾਹ ਦੇ ਪਹਿਲੇ ਪਾਤਸ਼ਾਹ ਦਾ ਸਥਾਨ ਹੈ ਗੁਰਦੀਪ ਜੀ, ਉਹਦੇ ਵਿਚ ਜਿਹੜਾ ਉੱਥੇ ਨਿਸ਼ਾਨ ਸਾਹਿਬ ਐਸਲਟ ਹੈ ਬਹੁਤ ਉੱਚਾ ਲੰਬਾ ਹੈ, ਉਸ ਦੀ ਸੇਵਾ ਵੀ ਇੱਥੋਂ ਹੀ ਹੋ ਕੇ ਗਈ। ਇਸ ਤੋਂ ਇਲਾਵਾ ਹੋਰ ਕਈ ਸਥਾਨ ਹਨ ਬਹੁਤ ਸਾਰੇ ਜਿਨ੍ਹਾਂ ਦੀਆਂ ਵਿਚ ਜਿਹੜੀਆਂ ਹੈ। ਜੇਕਰ ਗੱਲ ਕਰੀਏ ਹਨਾ ਜੀ, ਕਹਿੰਦੇ ਨੇ ਸੇਵਾ ਕਰੀਏ ਤਾਂ ਤਨ ਸਵਰ ਜਾਏ, ਸਿਮਰਨ ਕਰੀਏ ਤਾਂ ਮਨ ਸਵਰ ਜਾਏ, ਕਿੰਨੀ ਮਿੱਠੀ ਹੈ ਗੁਰਾਂ ਦੀ ਬਾਣੀ, ਅਮਲ ਕਰੀਏ ਤਾਂ ਜ਼ਿੰਦਗੀ ਸਵਰ ਜਾਏ। ਤੁਸੀਂ ਬਚਪਨ ਤੋਂ ਇਸ ਗੁਰਾਂ ਦੀ ਬਾਣੀ ਦੇ ਨਾਲ ਜੁੜੇ ਹੋਏ ਹੋ ਤੇ ਪਰਮਾਤਮਾ ਦੀ ਕਿਰਪਾ ਦੇ ਨਾਲ ਉਸ ਹੈ ਭਾਗ ਦੇ ਨਾਲ ਉਹਨਾਂ ਲੋਕਾਂ ਦੀ ਸੇਵਾ ਕਰ ਰਹੇ ਹੋ ਕਿਸੇ ਵੀ ਰੰਗ ਰੂਪ ਦੇ ਵਿਚ, ਕਿਤੇ ਨਾ ਕਿਤੇ ਹੈ ਜਦੋਂ ਵੀ ਤੁਸੀਂ ਦੁਨੀਆਂ ਦੇ ਕਿਸੇ ਕੋਨੇ ਦੇ ਵਿਚ ਜਾਂ ਕਿਸੇ ਪੰਜਾਬ ਤੋਂ ਬਾਹਰ ਜਾ ਕੇ ਗੱਲ ਕਰੀਏ ਹੈ ਨਾ ਸੇਵਾ ਦੀ, ਤਾਂ ਫਿਰ ਉਸ ਤੋਂ ਪਹਿਲਾਂ ਜੇ ਗੱਲ ਕਰਾਂ ਤਾਂ ਮੈਂ ਪੁੱਛਣਾ ਚਾਹੁੰਦਾ ਜੀ ਮਾਨਵਤਾ ਦੀ ਸੇਵਾ ਕੀ ਹੈ। ਮੈਂ ਨਾ ਜੀ ਉਸ ਸੈਂਟੈਂਸ ਨੂੰ ਬਸ ਕੁਛ ਸੈਕਿੰਡ ਵਿਚ ਵੀ ਪੂਰਾ ਕਰਨਾ ਚਾਹੁੰਦਾ। ਹਾਂਜੀ। ਫਿਰ ਉਹ ਜਿਹੜੀਆਂ ਸੇਵਾਵਾਂ ਚੱਲ ਰਹੀਆਂ ਸੀ ਉਹ ਸਾਰਾ, ਹੁਣ ਇੰਟਰਨੈਟ ਦਾ ਜ਼ਮਾਨਾ ਹੈ, ਲੋਕ ਫੇਸਬੁੱਕ ਦੇ ਜ਼ਰੀਏ ਔਰ ਜਿਹੜਾ ਲੋਕੀ ਆਪਣਾ ਯੂਟਿਊਬ ਦੇ ਜ਼ਰੀਏ ਔਰ ਹੋਰ ਨਾ ਸੋਸ਼ਲ ਮੀਡੀਆ ਦੇ ਰਾਹੀਂ ਦੇਖ ਰਹੇ ਸੀਗੇ। ਅੱਛਾ ਜੀ।
ਔਰ ਗਲੋਬਲ ਸਿੱਖ ਵਿਜ਼ਨ ਜੋ ਬਹੁਤ ਇੱਕ ਸਿੱਖਾਂ ਦੀ ਬੜੀ ਵੱਡੀ ਸੰਸਥਾ ਹੈ, ਇੰਗਲੈਂਡ ਦੇ ਵਿੱਚ ਨਾਨ ਪ੍ਰੋਫਿਟੇਬਲ ਚੈਰਿਟੀ ਹੈ, ਨਾਨ ਪ੍ਰੋਫਿਟ ਚੈਰਿਟੀ ਹੈ, ਉਸਕਾ ਕਮਿਸ਼ਨ ਦੇ ਅੰਦਰ ਇੱਕ ਰਜਿਸਟਰ ਹੈ ਔਰ ਬਹੁਤ ਵੱਡੀ ਸੰਸਥਾ ਹੈ ਜੱਜਾਂ ਦੀ, ਬੈਸਟਰ ਦੀ। ਉਹਨਾਂ ਨੇ ਮੈਨੂੰ ਕਾਫੀ ਦੇਰ ਤੋਂ ਬਾਤ ਕੀਤਾ ਤੇ ਉਹਨਾਂ ਨੇ ਮੈਨੂੰ ਇਹ ਆਪਣੇ ਨਾਲ ਜੋੜਿਆ। ਉਹਨਾਂ ਦੀ ਇੱਕ ਆਪਾਂ ਕਹਿ ਸਕਦੇ ਹਾਂ ਉਹਨਾਂ ਦੀ ਵਡਿਆਈ ਹੈ ਕਿ ਉਹਨਾਂ ਨੇ ਮੈਨੂੰ ਚੁਣਿਆ, ਫਿਰ ਉਹਨਾਂ ਨੇ ਮੈਨੂੰ ਉੱਥੇ ਆਪਣਾ ਡਾਇਰੈਕਟਰ ਵੀ ਲਾ ਲਿਆ ਤੇ ਉਹਨਾਂ ਨੇ ਮੈਨੂੰ ਫਿਰ ਅੱਗੇ ਕੰਮ ਨਾਲ ਸੌਂਪ ਦਿੱਤੇ ਤੇ ਜਿਹੜੇ ਜਿਹੜੇ ਕੰਮ ਮੈਨੂੰ ਸੌਂਪਦੇ ਹਨ ਮੈਂ ਉਹਨਾਂ ਦੀ ਗਾਈਡੈਂਸ ਥੱਲੇ। ਉਹਨਾਂ ਦੇ ਮੁਖੀ CEO ਹਨ ਸਰਦਾਰ ਰਵਿੰਦਰਪਾਲ ਸਿੰਘ ਜੀ ਕੋਹਲੀ, ਬਹੁਤ ਸਾਰੇ ਡਾਇਰੈਕਟਰ ਸਾਹਿਬਾਨ, ਉਹਨਾਂ ਨਾਲ ਮਿਲ ਕੇ ਮੈਂ ਕੰਮ ਕਰ ਰਿਹਾ ਹਾਂ। ਤੁਸੀਂ ਮੇਰੀ ਲਾਈਫ ਬਾਰੇ ਪੁੱਛਿਆ ਸੀ ਵੀ ਕਿਵੇਂ ਸ਼ੁਰੂ ਹੋਈ ਤੇ ਕਿਵੇਂ ਹੁਣ ਤੱਕ ਕਿੱਥੇ, ਮੈਨੂੰ ਇਹ ਨਹੀਂ ਪਤਾ ਮੈਂ ਨੌਕਰੀ ਕਿਵੇਂ ਕੀਤੀ, ਹੁਣ ਮੈਂ ਰਿਟਾਇਰ ਹੋ ਚੁੱਕਾ ਹਾਂ ਤੇ ਇਸ ਦੇ ਨਾਲ ਹੁਣ ਮੈਂ ਲਗਾਤਾਰ ਉਸ ਸੇਵਾ ਦੇ ਵਿੱਚ ਵੀ ਲਗਾਤਾਰ ਚੱਲ ਰਹੀ। ਈਵਨ ਮੈਂ ਦੱਸਣਾ ਚਾਹੁੰਦਾ ਕਿ ਪਿਛਲੇ ਦੋ ਸਾਲ, ਅੱਜ ਤੋਂ ਦੋ ਸਾਲ ਪਹਿਲਾਂ ਮੈਂ ਇੱਕ ਜੱਥਾ ਲੈ ਕੇ ਗਿਆ ਸੀ, ਇਕੱਲਾ ਹੀ ਪਾਕਿਸਤਾਨ ਗਿਆ ਸੀ, ਬਾਈ ਰੋਡ ਲੈ ਕੇ ਗਿਆ ਸੀ ਜੱਥਾ। ਅੱਛਾ ਜੀ। ਉੱਥੇ ਵੀ ਕਈ ਲੱਖ ਦੀ ਸੇਵਾ ਉੱਥੇ ਵੀ ਪਾਕਿਸਤਾਨ ਵਿੱਚ ਵੀ ਕਰਾ ਕੇ ਆਏ ਸੀਗੇ ਤੇ ਹੁਣ ਮੈਂ ਦੁਬਾਰਾ ਜੱਥਾ ਲੈ ਕੇ ਜਾ ਰਿਹਾ ਜੀ, ਕੁਝ ਦਿਨਾਂ ਦੇ ਵਿੱਚ ਪਾਕਿਸਤਾਨ ਜਾ ਰਿਹਾ। ਇਹ ਅੱਜ ਤੱਕ ਦੀ ਸ਼ੌਪ ਦੀ ਹਿਸਟਰੀ ਹੈ, ਪਰ ਇਹ ਕੁਛ ਵੀ ਨਹੀਂ ਹੈ ਪ੍ਰਾਪਤੀ। ਪ੍ਰਾਪਤੀ ਤਾਂ ਸਵਾਸ ਸਵਾਸ ਗੁਰੂ ਸਾਹਿਬ ਜੀ ਦਾ ਨਾਮ ਤੋਂ ਸਵਾਸ ਸਵਾਸ ਜਿਹੜਾ ਉਹ ਮਹਾਰਾਜ ਦੇ ਚਰਨਾਂ ਵਿੱਚ ਹਾਜ਼ਰ ਹੋਣਾ, ਸੇਵਾ ਕਰਨਾ ਹੈ। ਮੈਂ ਕੁਛ ਨਹੀਂ ਕਰ ਸਕਿਆ, ਮੈਂ ਕੋਈ ਤੁਸੀਂ ਸਵਾਲ ਪੁੱਛਿਆ ਤੇ ਮੈਂ ਸਿਰਫ ਬਰੀਫ ਚ ਉਹਦਾ ਜਵਾਬ ਦਿੱਤਾ ਜੀ। ਬਾਕੀ ਮੈਂ ਕੋਈ ਇਸ ਚੋਂ ਇਹ ਨਹੀਂ ਚਾਹੁੰਦਾ ਕੋਈ ਇਹਦੇ ਚ ਮੈਂ, ਮੈਨੂੰ ਬੜੀਆਂ ਆਫਰਾਂ ਆਈਆਂ DTA ਚ ਪੋਲੀਟੀਕਲ ਅਹੁਦਿਆਂ ਦੀਆਂ ਬੜੀਆਂ ਆਈਆਂ, ਈਵਨ MLA ਦੀਆਂ ਟਿਕਟਾਂ ਵਾਸਤੇ ਵੀ ਤੇ ਸ਼੍ਰੋਮਣੀ ਕਮੇਟੀ ਦੀਆਂ, ਪਰ ਮੈਂ ਮਹਾਰਾਜ ਦੀ ਕਿਰਪਾ ਸਦਕਾ ਉਹਨਾਂ ਵੱਲੋਂ ਦਿੱਤੀ ਹੋਈ ਹੈ। ਕਿਉਂ ਦੇ ਸਦਕਾ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਨਮਸਕਾਰ ਹੁੰਦੇ ਹੋਏ ਮੈਂ ਸਾਰੀਆਂ ਨੂੰ ਪਾਸੇ ਕਰਕੇ ਕੇਵਲ ਸੇਵਾ ਨੂੰ ਚੁਣਿਆ ਤੇ ਸੇਵਾ ਨੂੰ ਹੀ ਸਮਰਪਿਤ ਰਵਾਂਗਾ। ਗੁਰਬਾਣੀ ਦੇ ਪ੍ਰਚਾਰ ਤੇ ਪ੍ਰਸਾਰ ਤੇ ਮਾਨਵਤਾ ਦੀ ਸੇਵਾ ਨੂੰ ਹੀ ਆਪਣੇ ਆਖਰੀ ਦਮ ਤੱਕ ਸਮਰਪਿਤ ਰਵਾਂਗਾ ਜੀ। ਇਹ ਤੁਸੀਂ ਜੀਵਨ ਦਾ ਬੋਰਾ ਜੋ ਮੇਰੇ ਕੋਲ ਪੁੱਛਿਆ ਛੋਟਾ ਜਿਹਾ ਤੁਹਾਡੇ ਪੁੱਛਣ ਕਰਕੇ ਮੈਂ ਦੱਸਿਆ ਜੀ, ਅਦੋ ਮੈਂ ਇਸ ਨੂੰ ਵੀ ਦੁਨੀਆਂ ਚ ਦੱਸਣਾ ਨਹੀਂ ਚਾਹੁੰਦਾ। ਹਾਂਜੀ ਗੁਰਦੀਪ ਜੀ, ਜਰੂਰੀ ਹੁੰਦਾ ਜੀ, ਕਿਉਂਕਿ ਕਿਤੇ ਨਾ ਕਿਤੇ ਜਦੋਂ ਅਸੀਂ ਕਿਸੇ ਮਾਧਿਅਮ ਰਾਹੀਂ ਜੁੜਦੇ ਹਾਂ ਤੇ ਲੋਕਾਂ ਨੂੰ ਜਿਨ੍ਹਾਂ ਨੂੰ ਨਹੀਂ ਪਤਾ ਹੁੰਦਾ ਤਾਂ ਉਹਨਾਂ ਨੂੰ ਵੀ ਥੋੜਾ ਜਿਹਾ ਪਤਾ ਲੱਗਦਾ ਹੈ, ਕਿਤੇ ਨਾ ਕਿਤੇ ਤੁਹਾਡੇ ਮਾਧਿਅਮ ਰਾਹੀਂ ਉਹ ਆਪਣੀ ਵੀ ਸੇਵਾ ਤੁਹਾਡੇ ਤੋਂ ਕਿਤੇ ਰੰਗ ਰੂਪ ਦੇ ਵਿੱਚ ਕਰਵਾ ਸਕਦੇ ਹਨ। ਤੇ ਗੱਲ ਕਰ ਰਹੇ ਸੀ ਸੇਵਾ ਦੀ, ਤੁਸੀਂ ਦੱਸਿਆ ਸੀ ਤੇ ਫਿਰ ਮਾਨਵਤਾ ਦੀ ਸੇਵਾ ਕਿਸ ਨੂੰ ਕਹਿੰਦੇ ਨੇ ਜੀ? ਹਾਂਜੀ, ਪਹਿਲਾ ਸਵਾਲ ਸੀ ਤੁਹਾਡਾ ਸੇਵਾ ਕੀ ਹੈ, ਜਿਹਦੇ ਵਿੱਚ ਆਪਾਂ ਨੇ ਕੁਛ ਲੈਣਾ ਨਹੀਂ, ਕੁਛ ਪ੍ਰਾਪਤੀ ਨਹੀਂ ਕਰਨੀ, ਮਨ ਦਾ ਸਕੂਨ ਪ੍ਰਾਪਤ ਕਰਨਾ ਹੈ, ਉਹਦੇ ਵਿੱਚ ਹੋਰ ਕੋਈ ਚੀਜ਼ ਪ੍ਰਾਪਤ ਨਹੀਂ ਕਰਨੀ। ਤੁਸੀਂ ਮਾਨਵਤਾ ਦੀ ਸੇਵਾ ਗੱਲ ਕੀਤੀ ਹੈ, ਮਾਨਵਤਾ ਦੀ ਸੇਵਾ ਗੁਰਜੀਤ ਜੀ ਉਹ ਹੁੰਦੀ ਹੈ ਜਿਹਦੇ ਵਿੱਚ ਕਦੇ ਇਹ ਨਾ ਵੇਖਿਆ ਜਾਵੇ ਵੀ ਮੇਰਾ ਕੌਣ ਹੈ ਤੇ ਬਗਾਨਾ ਕੌਣ ਹੈ। ਜਿਹਦੇ ਵਿੱਚ ਆਪਾਂ ਜਿਵੇਂ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਸਭ ਤੋਂ ਪਹਿਲਾਂ ਮਾਨਵਤਾ ਦੀ ਸੇਵਾ ਸ਼ੁਰੂ ਕੀਤੀ, ਜਦੋਂ ਉਹਨਾਂ ਦੀ ਬਾਲ ਅਵਸਥਾ ਸੀ, ਸਰੀਰ ਦੀ ਛੋਟੀ ਅਵਸਥਾ ਸੀ, ਤੇ ਉਹਨਾਂ ਨੇ ਲੋੜਵੰਦਾਂ ਦੇ ਵਾਸਤੇ ਜਿਨ੍ਹਾਂ ਨੂੰ ਭੁੱਖ ਲੱਗੀ ਸੀ, ਉਹ ਸਾਧੂ ਸਨ, ਉਹਨਾਂ ਦੇ ਵਾਸਤੇ 20 ਰੁਪਏ ਜੋ ਅੱਜ ਕੱਲ੍ਹ 20 ਲੱਖ ਤੋਂ ਵੀ ਜ਼ਿਆਦਾ ਵਧੇਰੇ ਰਕਮ ਬਣਦੀ ਹੋਵੇਗੀ, ਚੂੜ ਕਾਰਨ ਦੀ ਮੰਡੀ ਤੋਂ ਉਹਨਾਂ ਨੇ ਸੌਦਾ ਖਰੀਦਿਆ ਤੇ ਸੱਚਾ ਸੌਦਾ ਸਾਹਿਬ ਉਹਨਾਂ ਨੇ ਲੰਗਰ ਲਗਾਇਆ, ਹੱਥੀ ਸੇਵਾ ਕੀਤੀ, ਆਪਣੇ ਪੈਸਿਆਂ ਦੇ ਵਿੱਚੋਂ ਖਰਚ ਕੀਤਾ ਤੇ ਆਪਣੇ ਹੱਥੀ ਲੰਗਰ ਤਿਆਰ ਕਰਕੇ ਉਹਨਾਂ ਨੂੰ ਛਕਾਇਆ। ਉਹਨਾਂ ਵਿੱਚ ਇਹ ਨੀ ਵੇਖਿਆ ਕੋਈ ਮੁਸਲਮਾਨ ਹੈ, ਕੋਈ ਊਚ ਹੈ, ਕੋਈ ਨੀਚ ਹੈ, ਕੋਈ ਜਾਤ ਦਾ ਕੋਈ ਵੱਡਾ ਹੈ, ਬ੍ਰਾਹਮਣ ਹੈ, ਕੋਈ ਕੋਈ ਉਹਦੇ ਵਿੱਚ ਸ਼ੂਦਰ ਹੈ, ਜਾਂ ਉਹਦੇ ਵਿੱਚ ਕੋਈ ਜਿਹੜਾ ਗਰੀਬ ਹੈ, ਜਾਂ ਜਵਾਨ ਹੈ, ਜਾਂ ਬਜ਼ੁਰਗ ਹੈ, ਜਾਂ ਬੱਚਾ ਹੈ, ਉਹਦੇ ਵਿੱਚ ਇਹ ਨੀ ਵੇਖਿਆ ਜਾਂਦਾ, ਆਪਣਾ ਤੇ ਦੂਜਾ ਨੀ ਵੇਖਿਆ ਜਾਂਦਾ। ਮਾਨਸ ਕੀ ਜਾਤ ਸਭੇ ਏਕੇ ਪਹਿਚਾਨ ਬੋਧ ਦਾ ਸੰਦੇਸ਼ ਸਾਨੂੰ ਗੁਰੂ ਸਾਹਿਬ ਜੀ ਨੇ ਦਿੱਤਾ, ਜਿਸ ਦੇ ਵਿੱਚ ਬੰਦੇ ਤੇ ਔਰਤ ਵਿੱਚ ਫਰਕ ਰੱਖਿਆ ਜਾਵੇ। ਗੁਰਜੀਤ ਜੀ, ਜਿਸ ਸੇਵਾ ਦੇ ਵਿੱਚ ਫਿਰਕਾਵਾਦ ਹੋਵੇ, ਜਿਸ ਸੇਵਾ ਦੇ ਵਿੱਚ ਇਲਾਕਾਵਾਦ ਹੋਵੇ, ਜਿਸ ਵਿੱਚ ਨਸਲਵਾਦ ਹੋਵੇ, ਜਿਸ ਸੇਵਾ ਵਿੱਚ ਧਰਮ ਦੇ ਇੱਕ ਵਿਸ਼ੇਸ਼ ਫਿਰਕੇ ਦੀ ਗੱਲ ਕੀਤੀ ਜਾਵੇ, ਇਲਾਕੇ ਦੀ ਗੱਲ ਕੀਤੀ ਜਾਵੇ, ਉਸ ਨੂੰ ਸੇਵਾ ਨਹੀਂ ਕਹਿੰਦੇ। ਸਾਰੀਆਂ ਗੱਲਾਂ ਜਿਸ ਗੱਲ ਜਿਸ ਜਿੱਥੇ ਜਾ ਕੇ ਖਤਮ ਹੋ ਜਾਣ, ਉਹ ਸੇਵਾ ਜਿਹੜੀ ਕੀਤੀ ਜਾਵੇ ਉਹਨੂੰ ਮਾਨਵਤਾ ਦੀ ਸੇਵਾ ਕਹਿੰਦੇ ਹਨ। ਜਿਵੇਂ ਸਾਡੇ ਸਤਿਗੁਰਾਂ ਨੇ ਸਾਨੂੰ ਸਿਖਾਇਆ ਹੈ, ਜਿਵੇਂ ਸਤਿਗੁਰ ਜੀ ਕਹਿੰਦੇ ਹਨ ਕਿ ਏਕ ਪਿਤਾ ਇਸ ਕੇ ਹਮ ਵਾਰਕ ਤੂੰ ਮੇਰਾ ਗੁਰਹਾਈ, ਸਭੇ ਸਾਂਝੀ ਵਾਲ ਸਦਾਇਨ ਤੂੰ ਕਿਸੇ ਨਾ ਦੱਸੇ ਮਹਾਰਾਜ ਜੀ। ਇਹ ਉਪਦੇਸ਼ ਸਾਨੂੰ ਬਖਸ਼ਿਸ਼ ਕੀਤੇ ਹਨ ਔਰ ਭਾਈ ਕਨ੍ਹਈਆ ਜੀ ਨੇ ਇਹਨਾਂ ਸ਼ਬਦਾਂ ਦੀ
ਕਮਾਈ ਕੀਤੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਦਰਬਾਰ ਦੇ ਵਿਚ ਮਾਨਵਤਾ ਦੀ ਸੇਵਾ ਕਰਦੇ ਹੋਏ ਜ਼ਖਮੀਆਂ ਨੂੰ ਜਿੱਥੇ ਸਿੱਖਾਂ ਨੂੰ ਸਿੱਖ ਫੌਜੀਆਂ ਨੂੰ ਉਹ ਪਾਣੀ ਪਿਲਾ ਰਹੇ ਸਨ ਉਹਨਾਂ ਨੇ ਮੁਸਲਮਾਨ ਫੌਜੀਆਂ ਨੂੰ ਮੁਗਲ ਫੌਜੀਆਂ ਨੂੰ ਵੀ ਉਹਨਾਂ ਨੇ ਇਸੇ ਤਰ੍ਹਾਂ ਹੀ ਪਾਣੀ ਪਿਲਾਇਆ ਸਤਿਗੁਰ ਨੇ ਖੁਸ਼ ਹੋ ਕੇ ਉਹਨਾਂ ਨੂੰ ਮਲਮ ਦੀ ਡੱਬੀ ਦਿੱਤੀ ਔਰ ਕਿਹਾ ਕਿ ਨਾਲ ਪੱਟੀ ਕਰੋ ਮੈਨੂੰ ਗੁਰਜੀਤ ਜੀ ਕਦੇ ਕਿਸੇ ਨੇ ਸਵਾਲ ਕੀਤਾ ਸੀਗਾ ਕਿ ਜਿਹੜੇ ਯਹੂਦੀ ਲੋਕ ਨੇ ਉਹ ਸੇਵਾ ਦੇ ਵਿਚ ਬਹੁਤ ਅੱਗੇ ਨੇ ਅੱਛਾ ਜੀ ਮੈਂ ਗੁਰਜੀਤ ਜੀ ਤੁਹਾਡੇ ਮਾਧਿਅਮ ਦੇ ਰਾਹੀਂ ਸਾਰੇ ਸਰੋਤਿਆਂ ਨੂੰ ਮੈਂ ਉਹਨਾਂ ਦੇ ਸਮਕਸ਼ ਰੱਖਣੀ ਚਾਹੁੰਦਾ ਗੱਲ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਦੱਸਣੀ ਚਾਹੁੰਦਾ ਮੈਂ ਕਿਸੇ ਦੀ ਨਿੰਦਿਆ ਨੀ ਕਰਦਾ ਯਹੂਦੀਆਂ ਨੇ ਸੇਵਾ ਕੀਤੀ ਜੰਗਲਾਂ ਦੇ ਵਿਚ ਜਾ ਕੇ ਕੀਤੀ ਮਾਨਵਤਾ ਦੀ ਕੋਈ ਸ਼ੱਕ ਨੀ ਹੋਰਨਾਂ ਲੋਕਾਂ ਨੇ ਵੀ ਕੀਤੀ ਹੈ ਪਰ ਸਿੱਖਾਂ ਨੇ ਤੇ ਸਿਰ ਧਰ ਦੀ ਬਾਜੀ ਲਾ ਕੇ ਮਾਨਵਤਾ ਦੀ ਸੇਵਾ ਕੀਤੀ ਦੂਜਿਆਂ ਦੀਆਂ ਬੇਟੀਆਂ ਦੀ ਇੱਜ਼ਤ ਬਚਾਉਣ ਵਾਸਤੇ ਸੇਵਾ ਕੀਤੀ ਹੈ ਇਹ ਨੀ ਵੇਖਿਆ ਕਿ ਇਹਦੇ ਵਿਚ ਮੇਰੀ ਜਾਨ ਚਲੀ ਜਾਵੇਗੀ ਜਿਹੜੇ ਲੋਕ ਸਾਨੂੰ ਮਾਰਦੇ ਸੀ ਸਾਡੀ ਕੌਮ ਨੂੰ ਮਾਰਦੇ ਸੀ ਉਹਨਾਂ ਦੀਆਂ ਬੱਚੀਆਂ ਬਚਾਈਆਂ ਜਿਹੜੀਆਂ ਸਾਡੀਆਂ ਔਰਤਾਂ ਨੂੰ ਚੁੱਕ ਰਹੇ ਸੀ ਉਹਨਾਂ ਦੀਆਂ ਔਰਤਾਂ ਬਚਾਈਆਂ ਜਿਹੜੇ ਸਾਡੀ ਜਾਨ ਲੈਂਦੇ ਸੀ ਉਹਨਾਂ ਨੂੰ ਲੰਗਰ ਛਕਾਇਆ ਔਰ ਅੱਜ ਵੀ ਤੁਸੀਂ ਵੇਖੋ ਕਿ ਸਾਨੂੰ ਜਿਹਨਾਂ ਨੇ 84 ਦੇ ਵਿਚ ਮਾਰਿਆ ਕੁੱਟਿਆ ਲੁੱਟਿਆ ਸਾਡੀਆਂ ਇੱਟਾਂ ਖਰਾਬ ਕੀਤੀਆਂ ਅੱਜ ਅਸੀਂ ਫੇਰ ਨੀ ਵੇਖ ਰਹੇ ਕੋਰੋਨਾ ਦੇ ਦੌਰਾਨ ਅਸੀਂ ਫੇਰ ਸਾਰੇ ਹੀ ਮਾਨਸ ਕੀ ਜਾਤ ਸਭੇ ਏਕੇ ਪਹਿਚਾਨ ਉਹ ਬੇ ਮਿਸ਼ਨ ਨੂੰ ਮੁੱਖ ਰੱਖਦੇ ਹੋਏ ਮਾਨਵਤਾ ਦੀ ਸੇਵਾ ਕਰਨ ਵਿਚ ਲੱਗੇ ਹੋਏ ਇਹਨੂੰ ਕਹਿੰਦੇ ਗੁਰਜੀਤ ਜੀ ਮਾਨਵਤਾ ਦੀ ਸੇਵਾ ਜਿਸ ਵਿਚ ਆਪਣਾ ਪਰਾਇਆ ਜਾਤ ਪਾਤ ਧਰਮ ਖੇਤਰ ਫਲ ਖੇਤਰ ਜਾਂ ਕੋਈ ਨਸਲ ਰੰਗ ਨਹੀਂ ਵੇਖਿਆ ਜਾਂਦਾ ਉਸ ਨੂੰ ਕਹਿੰਦੇ ਹਨ ਮਾਨਵਤਾ ਦੀ ਸੇਵਾ ਇਸ ਤੋਂ ਵੀ ਅੱਗੇ ਜਾ ਕੇ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਪਸ਼ੂਆਂ ਦੇ ਵਾਸਤੇ ਪੰਛੀਆਂ ਦੇ ਵਾਸਤੇ 20 ਦਵਾਖਾਨੇ ਖੋਲੇ ਸੱਤਵੇਂ ਪਾਤਸ਼ਾਹ ਨੇ ਬਾਗ ਲਗਵਾਏ ਔਰ ਉਥੋਂ ਕੋਈ ਵੀ ਰੋਗੀ ਭਾਵੇਂ ਉਹ ਮੁਗਲ ਸਨ ਉਸ ਵੇਲੇ ਭਾਵੇਂ ਉਹ ਕੋਈ ਹਿੰਦੂ ਸਨ ਜਾਂ ਕੋਈ ਸਿੱਖ ਸਨ ਜਾਂ ਕੋਈ ਕ੍ਰਿਸਚਨ ਸਨ ਕਿਸੇ ਧਰਮ ਦਾ ਬੰਦਾ ਸੀ ਆਉਂਦਾ ਸੀ ਦਵਾਖਾਨੇ ਵਿਚੋਂ ਲੈ ਕੇ ਉਹ ਬੂਟੀਆਂ ਜਿਹੜੀਆਂ ਬੂਟੀਆਂ ਆਪਣਾ ਇਲਾਜ ਕਰਾਉਂਦਾ ਸੀ ਦਵਾਖਾਨੇ ਤੇ ਉਹ ਦਵਾਈ ਦਿੰਦਾ ਸੀ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੇ ਗੁਰਜੀਤ ਜੀ ਕੋੜੇ ਦਾ ਆਪਣੇ ਰੁਮਾਲ ਦੇ ਨਾਲ ਆਪ ਉਹਦੇ ਜ਼ਖਮ ਸਾਫ ਕਰਕੇ ਉਹਦਾ ਇਲਾਜ ਕੀਤਾ ਇਹਨੂੰ ਕਹਿੰਦੇ ਹੈ ਮਾਨਵਤਾ ਦੀ ਸੇਵਾ ਜੀ ਗੁਰਜੀਤ ਜੀ ਬਿਲਕੁਲ ਜੀ ਤੇ ਨਾਲ ਨਾਲ ਇੱਕ ਦੋ ਮੈਸੇਜ ਆਏ ਨੇ ਜੀ ਉਹ ਵੀ ਪੜ੍ਹਦਾ ਜੀ ਤੇ ਰਾਜਕੁਮਾਰ ਜੀ ਪਠਾਨਕੋਟ ਤੋਂ ਲਿਖਦੇ ਨੇ ਜੀ ਬਹੁਤ ਹੀ ਜਿਹੜੀ ਸਿੱਖਿਆ ਦਾ ਤੁਸੀਂ ਮੈਸੇਜ ਜਿਹੜਾ ਸਾਨੂੰ ਜ਼ਿੰਦਗੀ ਦੇ ਉਤਾਰ ਚੜ੍ਹਾਅ ਦੇ ਵਿੱਚੋਂ ਲੰਘਦੇ ਹੋਏ ਮਾਨਵਤਾ ਦੀ ਸੇਵਾ ਦਾ ਪਾਠ ਬਾਰੇ ਦੱਸ ਰਹੇ ਹੋ ਉਹਦੇ ਵਾਸਤੇ ਤੁਹਾਡਾ ਤਹਿ ਦਿਲੋਂ ਧੰਨਵਾਦ ਤੇ ਨਾਲ ਨਾਲ ਕੁਲਜੀਤ ਸਿੰਘ ਜੀ ਨੇ ਕੈਨੇਡਾ ਤੋਂ ਵੀ ਲਿਖਿਆ ਜੀ ਕਹਿੰਦੇ ਨੇ ਹੈ ਅਸੀਂ ਸਾਰੇ ਅੱਜ ਕੱਲ੍ਹ ਸੇਵਾ ਭਾਵਨਾ ਦੇ ਵਿੱਚ ਜ਼ਰੂਰ ਕਰਦੇ ਹਾਂ ਪਰ ਕਿਤੇ ਨਾ ਕਿਤੇ ਜਿਹੜੀ ਸਾਡੀ ਅੱਜ ਦੀ ਪਨੀਰੀ ਹੈ ਨਵੀਂ ਪਨੀਰੀ ਉਹ ਆਪਣੇ ਮਾਂ ਬਾਪ ਦੀ ਸੇਵਾ ਤੋਂ ਭੱਜਦੀ ਜਾ ਰਹੀ ਹੈ ਉਹਨਾਂ ਵਾਸਤੇ ਵੀ ਹੈ ਕੋਈ ਮੈਸੇਜ ਜ਼ਰੂਰ ਦਿਓ ਜੀ ਕਹਿੰਦੇ ਵੀ ਤਾਂ ਜੋ ਉਹ ਆਪਣੇ ਇਹਨਾਂ ਬਜ਼ੁਰਗਾਂ ਦੀ ਸੇਵਾ ਵੀ ਕਰ ਸਕਣ ਗੁਰਜੀਤ ਜੀ ਸੰਸਾਰ ਜੋ ਉਹਨਾਂ ਬਣਿਆ ਨਾ ਇਹਦੀ ਉਤਪਤੀ ਕੀਤੀ ਆ ਅਕਾਲ ਪੁਰਖ ਨੇ ਇਹਦੇ ਵਿੱਚ ਨੈਗੇਟਿਵ ਤੇ ਪੋਜ਼ਿਟਿਵ ਪੱਖ ਦੋਵੇਂ ਚੱਲਦੇ ਆ ਸਹੀ ਗੱਲ ਹੈ ਜੀ ਬਿਜਲੀ ਹੁਣ ਚਾਨਣ ਦੇ ਰਹੀ ਹੈ ਨਾ ਨੈਗੇਟਿਵ ਤੇ ਪੋਜ਼ਿਟਿਵ ਦੋਵੇਂ ਤਾਰਾਂ ਆਈਆਂ ਨੇ ਤਾਂ ਬਿਜਲੀ ਚੱਲ ਰਹੀ ਹੈ ਸਹੀ ਗੱਲ ਹੈ ਇੱਕ ਤਮਾਸ਼ਾ ਹੈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ ਹਨ ਮੈਂ ਜਗਤ ਦੇ ਵਿੱਚ ਤਮਾਸ਼ਾ ਵੇਖ ਮੈਂ ਪਰਮ ਪੁਰਖ ਦਾਸਾ ਦੇਖਣ ਆਇਓ ਜਗਤ ਤਮਾਸ਼ਾ ਤਮਾਸ਼ਾ ਪੋਜ਼ਿਟਿਵ ਨੈਗੇਟਿਵ ਔਰ ਚੰਗੇ ਤੇ ਮਾੜੇ ਦਾ ਰਲ ਕੇ ਚੱਲਦਾ ਹੈ ਠੀਕ ਹੈ ਹਰ ਸਟੇਜ ਤੋਂ ਹਰ ਗੁਰੂ ਘਰ ਤੋਂ ਹਰ ਮੰਦਰ ਤੋਂ ਹਰ ਧਾਰਮਿਕ ਸਥਾਨ ਤੋਂ ਚੰਗੇ ਲੋਕ ਸਮਾਜਿਕ ਸਟੇਜਾਂ ਤੋਂ ਵੀ ਔਰ ਹੋਰਨਾਂ ਜਗ੍ਹਾ ਤੋਂ ਵੀ ਇਹੀ ਆਵਾਜ਼ਾਂ ਆ ਰਹੀਆਂ ਹਨ ਮਾਂ ਪਿਓ ਦੀ ਸੇਵਾ ਕਰੋ ਪਰ ਜਿਨ੍ਹਾਂ ਨੇ ਨਹੀਂ ਸੁਧਰਨਾ ਗੁਰਜੀਤ ਜੀ ਉਹਨਾਂ ਨੇ ਨਹੀਂ ਸੁਧਰਨਾ ਆਪਾਂ ਨੈਗੇਟਿਵਿਟੀ ਨੂੰ ਅਡਾਪਟ ਨਹੀਂ ਕਰਨਾ ਆਪਾਂ ਨੈਗੇਟਿਵ ਲੋਕਾਂ ਜਿਹੜੇ ਲੋਕ ਜਿਨ੍ਹਾਂ ਨੇ ਅਸੂਲਾਂ ਤਿਆਗ ਦਿੱਤਾ ਆ ਤੇ ਕੀ ਉਹਨਾਂ ਨੂੰ ਵੇਖ ਕੇ ਆਪਾਂ ਹੁਣ ਇਹ ਸੇਵਾ ਤੇ ਨਾ ਛੱਡ ਸਕਦੇ ਆਪਾਂ ਉਹਨਾਂ ਵਾਸਤੇ ਪੂਰੇ ਪਾਵਾਂਗੇ ਆਪਾਂ ਆਪਣਾ ਆਖਰੀ ਦਮ ਤੱਕ ਆਪਾਂ ਮਾਨਵਤਾ ਦੀ ਸੇਵਾ ਕਰਾਂਗੇ ਮਾਨਵਤਾ ਦੀ ਸੇਵਾ ਜਦੋਂ ਅਸੀਂ ਕਰਾਂਗੇ ਤੇ ਮਾਂ ਪਿਓ ਦੀ ਕਿਉਂ ਨਹੀਂ ਕਰਾਂਗੇ ਉਹਦੇ ਵਿੱਚ ਤਾਂ ਪਹਿਲਾਂ ਸਾਨੂੰ ਮਾਂ ਪਿਓ ਤੇ ਪਹਿਲਾਂ ਦਿਖਾਈ ਦੇਵੇ ਘਰ ਤੋਂ ਚੱਲਾਂਗੇ ਤਾਂ ਹੀ ਸੇਵਾ ਕਰਾਂਗੇ ਨਾ ਬਿਲਕੁਲ ਜੀ ਉਹਨਾਂ ਨੂੰ ਬੇਨਤੀ ਹੈ ਉਹ ਜਿਹੜੇ ਲੋਕ ਨੇ ਉਹ ਸਾਰੇ ਚਲੋ ਉੱਥੇ ਘਰ ਘਰ ਦੇ ਵਿੱਚ ਹੀ ਅੱਜ ਕੱਲ੍ਹ ਵਾਕਈ ਬਿਮਾਰੀ ਬੜੀ ਭਿਆਨਕ ਰੂਪ ਧਾਰਨ ਕਰ ਗਈ ਆ ਜਿਹੜੀ ਮਾਂ ਪਿਓ ਨੂੰ ਘਰੋਂ ਕੱਢਣ ਦੀ ਆ
ਵਿਚਾਰੇ ਬਜੁਰਗ ਤਾਂ ਜਿਹੜੇ ਆ ਓਲਡ ਏਜ ਹੋਮ ਵਿਚ ਜਾ ਕੇ ਬੈਠੇ ਹੋਏ ਹਨ ਤੇ ਉਹ ਬੇਸਹਾਰਾ ਹਨ, ਲਾਚਾਰ ਹਨ। IAS IPS ਤੇ ਇਸ ਤੋਂ ਵੱਡੇ ਰਾਜਨੀਤਿਕ ਲੋਕਾਂ ਦੇ ਮਾਪੇ ਵਿਚਾਰੇ ਨਹੀਂ ਹਨ, ਪਰ ਫਿਰ ਵੀ ਗੁਰਜੀਤ ਦੀ ਇੱਕ ਚੀਜ਼ ਹੁੰਦੀ ਹੈ ਕਿ ਜਿਹੜੀ ਚੰਗਿਆਈ ਹੈ ਨਾ ਉਹ ਆਪਣਾ ਕੰਮ ਕਰਦੀ ਰਹਿੰਦੀ ਹੈ। ਸਹੀ ਗੱਲ ਹੈ, ਆਪਾਂ ਆਲੋਚਕ ਬਣਨ ਦੀ ਬਜਾਏ ਆਪਣਾ ਕੰਮ ਕਰਨਾ ਹੈ ਤਾਂ ਕਿ ਲੋਕ ਸਾਡੇ ਉਸ ਕੰਮ ਨੂੰ ਫਾਲੋ ਕਰਨ, ਉਸ ਕੰਮ ਨੂੰ ਵੇਖ ਕੇ ਉਹ ਵੀ ਉਸੇ ਰਸਤੇ ਤੇ ਆਉਣ। ਜਿੰਨਾ ਮਰਜ਼ੀ ਅਸੀਂ ਜ਼ੋਰ ਲਾ ਲਈਏ, ਜਿੰਨਾ ਚਿਰ ਅਸੀਂ ਖੁਦ ਕੰਮ ਨਹੀਂ ਨਾ ਕਰਾਂਗੇ ਗੁਰਜੀਤ ਜੀ, ਹਾਂਜੀ ਹਾਂਜੀ, ਆਪਣੇ ਜੀਵਨ ਨੂੰ ਸੁਧਾਰਾਂਗੇ ਨਹੀਂ, ਆਪ ਸੇਵਾ ਨਹੀਂ ਕਰਾਂਗੇ, ਲੋਕ ਸਾਨੂੰ ਫਾਲੋ ਨਹੀਂ ਕਰਨਗੇ। ਗੁਰਜੀਤ ਜੀ ਮੇਰੀ ਤੇ ਇਹ ਬੇਨਤੀ ਆ। ਤੇ ਬਿਲਕੁਲ ਜੀ, ਮੈਂ ਇਹਦੇ ਵਿੱਚ ਕੁਛ ਇਹ ਵੀ ਸੋਚਦਾ ਹੁੰਦਾ ਵੀ ਅੱਜ ਕੱਲ ਜਿਹੜੇ ਸਮਾਂ ਇਹ ਬਹੁਤ ਤੇਜ਼ੀ ਦੀ ਰਫਤਾਰ ਦੇ ਨਾਲ ਚੱਲ ਰਿਹਾ, ਤੇ ਜਿਹੜੀ ਅੱਜ ਕੱਲ ਦੀ ਜਨਰੇਸ਼ਨ ਹੈ ਉਹ ਬੜੀ ਤੇਜ਼ੀ ਦੀ ਰਫਤਾਰ ਨਾਲ ਚੱਲ ਰਹੀ ਹੈ। ਉਹ ਕਿਤੇ ਨਾ ਕਿਤੇ ਬਹੁਤ ਐਸੀਆਂ ਚੀਜ਼ਾਂ ਨੇ ਜਿੱਥੇ ਜਾ ਕੇ ਆਪਾਂ ਕਹਿ ਦਿੰਦੇ ਹਾਂ ਵੀ ਜਨਰੇਸ਼ਨ ਗੈਪ ਪੈ ਗਿਆ, ਪਰ ਉਸ ਦੇ ਵਿੱਚ ਗੱਲ ਕਰੀਏ ਨਾ ਵੀ ਤਾੜੀ ਕਈ ਥਾਂ ਤੇ ਦੋਨਾਂ ਹੱਥਾਂ ਨਾਲ ਵੱਜਦੀ ਹੁੰਦੀ ਹੈ। ਉਸ ਤਾੜੀ ਦੇ ਵਿੱਚ ਕਿਤੇ ਨਾ ਕਿਤੇ ਦੋਨਾਂ ਧਿਰਾਂ ਦਾ ਜੇਕਰ ਆਪਾਂ ਪੱਖ ਦੇਖਿਆ ਜਾਵੇ ਫਿਰ ਅਸੀਂ ਉਹਨਾਂ ਬਾਰੇ ਸੋਚ ਸਕਦੇ ਹਾਂ, ਪਰ ਕਿਤੇ ਨਾ ਕਿਤੇ ਬਹੁਤ ਸਾਰੇ ਐਸੇ ਪਰਿਵਾਰ ਵੀ ਨੇ ਜਿਹੜੇ ਆਪਣੇ ਨਾਲ ਨਾਲ ਦੂਸਰੇ ਘਰਾਂ ਦੇ ਪਰਿਵਾਰਾਂ ਨੂੰ ਵੀ ਚਲਾ ਰਹੇ ਨੇ, ਉਹਨਾਂ ਦੇ ਮਾਂ ਬਾਪ ਨੂੰ ਜਾਂ ਉਹਨਾਂ ਦੇ ਬੱਚਿਆਂ ਨੂੰ ਵੀ ਸੰਭਾਲ ਕੇ ਕਿਤੇ ਨਾ ਕਿਤੇ ਉਹਨਾਂ ਦੇ ਇਸ ਦੁੱਖ ਦਰਦ ਨੂੰ ਦੂਰ ਕਰ ਰਹੇ ਨੇ। ਤੇ ਗੱਲ ਹੈ ਜੀ ਫਿਰ ਆਪਾਂ ਚੰਗਿਆਈਆਂ ਨੂੰ ਗ੍ਰਹਿਣ ਕਰਨਾ ਜੀ। ਹਾਂਜੀ ਵੇਖੋ, ਇਹ ਗੱਲ ਇਹ ਹੈ ਜੀ, ਆਪਾਂ ਠੀਕ ਹੈ ਕੁਛ ਸਮਾਂ ਆਪਾਂ ਉਪਦੇਸ਼ ਕਰ ਸਕਦੇ ਹਾਂ, ਆਪਾਂ ਸੰਦੇਸ਼ ਦੇ ਸਕਦੇ ਹਾਂ, ਬੇਨਤੀਆਂ ਕਰ ਸਕਦੇ ਹਾਂ, ਪਰ ਜ਼ਿਆਦਾ ਲੋਕ ਸਾਨੂੰ ਫਾਲੋ ਉਦੋਂ ਕਰਨਗੇ ਜਦੋਂ ਸਾਡਾ ਆਪਣਾ ਜੀਵਨ ਖੁਦ ਪ੍ਰਚਾਰ ਬਣੇਗਾ। ਹਾਂਜੀ, ਪ੍ਰਚਾਰ ਦੀ ਕਮੀ ਕੋਈ ਨਹੀਂ ਜਵਾਨੀ ਤੌਰ ਤੇ ਇਸ ਵਕਤ ਗੁਰਜੀਤ ਜੀ, ਬਹੁਤ ਸਾਰੇ ਰੇਡੀਓ ਸਟੇਸ਼ਨ ਟੈਲੀਵਿਜ਼ਨ ਜਿਹੜੇ ਆਪਣਾ ਚੈਨਲ ਨੇ ਜਿਹੜਾ ਸੋਸ਼ਲ ਮੀਡੀਆ ਦਾ ਮਾਧਿਅਮ ਹੈ ਰੋਜ਼ਾਨਾ ਉਹਦੇ ਤੇ ਸਾਰੀਆਂ ਵੀਡੀਓ ਤੁਸੀਂ ਆਡੀਓ ਤੁਸੀਂ ਦੇਖਦੇ ਹੋ, ਮਾਵਾਂ ਪਿਓਾਂ ਨੂੰ ਲੋਕ ਕੁੱਟਦੇ ਸਭ ਕੁਛ ਹੁੰਦਾ। ਉਹ ਇੱਕ ਸਾਡਾ ਵਿਸ਼ਾ ਸੀ ਸਾਡਾ ਚੱਲ ਰਿਹਾ ਮਾਨਵਤਾ ਦੀ ਸੇਵਾ, ਇਹਦੇ ਵਿੱਚ ਇੱਕ ਪੁਆਇੰਟ ਕਿਸੇ ਵੀਰ ਨੇ ਇਹ ਕਿਹਾ, ਉਹਦੇ ਵਿੱਚ ਠੀਕ ਹੈ ਤੁਸੀਂ ਵਧੀਆ ਗੱਲ ਕੀਤੀ, ਤੁਸੀਂ ਇੱਥੇ ਦੋ ਮਿੰਟ ਲਾ ਲਏ, ਲੇਕਿਨ ਗੱਲ ਇਹ ਹੈ ਕਿ ਉਹ ਜਿਹੜੀ ਗੱਲ ਜਦੋਂ ਅਸੀਂ ਖੁਦ ਆਪਣੇ ਜੀਵਨ ਨੂੰ ਇੱਕ ਪ੍ਰਚਾਰ ਬਣਾਵਾਂਗੇ, ਵਧੀਆ ਪਲਾਂਘਾਂ ਪੁੱਟਾਂਗੇ, ਨੇਕ ਕੰਮ ਕਰਾਂਗੇ ਤੇ ਲੋਕ ਉਹਨਾਂ ਨੂੰ ਆਪਣੇ ਆਪ ਮਜਬੂਰ ਹੋਣਾ ਪਵੇਗਾ, ਕਿਉਂਕਿ ਸਟੇਜਾਂ ਤੋਂ ਤੇ ਬਹੁਤ ਪ੍ਰਚਾਰ ਹੋ ਰਿਹਾ ਗੁਰਜੀਤ ਜੀ, ਪਰ ਪ੍ਰੈਕਟੀਕਲੀ ਜਦੋਂ ਸਟੇਜਾਂ ਤੇ ਪ੍ਰਚਾਰ ਕਰਨ ਵਾਲੇ ਲੋਕਾਂ ਦਾ ਜੀਵਨ ਵੇਖਦੇ ਉਹ ਵੀ ਬੜਾ ਨਿਗਾਰ ਵਿੱਚ ਗਿਆ ਹੋਇਆ ਹੁੰਦਾ। ਤੇ ਮੈਂ ਬੇਨਤੀ ਕਰਾਂਗਾ ਤੁਹਾਨੂੰ ਵੀ ਤੇ ਉਹ ਸਰੋਤੇ ਜਨਾਂ ਨੂੰ ਵੀ ਕਿ ਆਪਣੇ ਕੋਲ ਤੁਹਾਡਾ ਰੇਡੀਓ ਸਟੇਸ਼ਨ ਬਹੁਤ ਵੱਡਾ ਹੈ ਤੇ ਇਹ ਚ ਲਾਈਵ ਬ੍ਰੌਡਕਾਸਟਿੰਗ ਚੱਲ ਰਿਹਾ ਹੈ ਤੇ ਮੈਂ ਆਨ ਏਅਰ ਹਾਂ ਇਸ ਵੇਲੇ, ਮੈਂ ਉਹਦੇ ਵਿੱਚ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ ਕਿ ਆਪਾਂ ਨੈਗੇਟਿਵ ਗੱਲਾਂ ਨੂੰ ਛੱਡ ਕੇ ਆਪਾਂ ਪੋਜ਼ਿਟਿਵ ਕੀ ਕਰ ਸਕਦੇ ਹਾਂ, ਸਮਾਜ ਵਿੱਚ ਸੇਵਾ ਕਿੱਦਾਂ ਕਰ ਸਕਦੇ ਹਾਂ, ਇਸ ਵਿਸ਼ੇ ਨੂੰ ਜ਼ਿਆਦਾ ਲਈਏ ਜੀ। ਹੋਰ ਅਗਲਾ ਸਵਾਲ ਆਪ ਜੀ ਪੁੱਛੋ, ਮਾਨਵਤਾ ਦੀ ਸੇਵਾ ਗੱਲ ਹੈ ਜੀ, ਫਿਰ ਮਾਨਵਤਾ ਦੀ ਸੇਵਾ ਦੀ ਗੱਲ ਕਰੀਏ ਤਾਂ ਕਹਿੰਦੇ ਸਿੱਖ ਧਰਮ ਵਿੱਚ ਮਾਨਵਤਾ ਦੀ ਸੇਵਾ ਦਾ ਕੀ ਸਥਾਨ ਹੈ ਜੀ? ਮਹਾਰਾਜ ਜੀ, ਸਿੱਖ ਧਰਮ ਤਾਂ ਮੈਂ ਜਿਵੇਂ ਪਹਿਲਾਂ ਹੀ ਗੱਲ ਕੀਤੀ ਹੈ, ਸਿੱਖ ਧਰਮ ਤੇ ਮਾਨਵਤਾ ਦੀ ਸੇਵਾ ਲਗਭਗ ਜੇ ਆਪਾਂ ਕਹੀਏ 550 ਸਾਲ ਤੋਂ ਲਗਾਤਾਰ ਕਰਦਾ ਆ ਰਿਹਾ ਹੱਥੀ। ਦੇਖੋ ਇਹਦਾ ਸਭ ਤੋਂ ਵੱਡਾ ਗੁਰਜੀਤ ਜੀ ਤੁਹਾਡੇ ਸਾਹਮਣੇ ਦਿਖਾਈ ਦੇ ਰਿਹਾ, ਸਿੱਖ ਧਰਮ ਦਾ ਇੱਕ ਸੇਵਾ ਦਾ ਅੰਗ ਹੈ ਗੁਰੂ ਕਾ ਲੰਗਰ। ਹਾਂਜੀ, ਜੇ ਮੇਰੇ ਪੇਟ ਵਿੱਚ ਰੋਟੀਆਂ ਨੇ ਤੁਹਾਡਾ ਪੇਟ ਵੀ ਰੱਜਿਆ ਹੋਇਆ ਤਾਂ ਅਸੀਂ ਗੱਲਾਂ ਕਰ ਰਹੇ ਹਾਂ, ਜੇ ਸਾਡੇ ਕੋਲ ਰੋਟੀ ਖਾਣ ਨੂੰ ਨਹੀਂ ਹੈ ਨਾ ਤੇ ਅਸੀਂ ਗੱਲਾਂ ਵੀ ਨਹੀਂ ਕਰ ਸਕਦੇ। ਸਹੀ ਗੱਲ ਹੈ, ਪ੍ਰਸ਼ਾਦਾ ਕੇਵਲ ਤੇ ਕੇਵਲ ਗੁਰੂ ਨਾਨਕ ਪਾਤਸ਼ਾਹ ਦੇ ਦਰ ਤੋਂ ਹੀ ਚੱਲਿਆ ਹੋਇਆ, ਜੋ ਫਰੀ ਕਿਚਨ ਜਿਹਨੂੰ ਅੰਗਰੇਜ਼ ਕਹਿੰਦੇ ਹਨ, ਮੈਂ ਬਾਹਰ ਜਾ ਕੇ ਸਾਰੇ ਤਕਰੀਬਨ ਲਗਭਗ ਸਾਰੇ ਵਰਲਡ ਵਿੱਚ ਘੁੰਮ ਕੇ ਦੇਖਿਆ ਹੈ, ਇਹਨੂੰ ਫਰੀ ਕਿਚਨ ਕਹਿੰਦੇ ਹਨ, ਫਰੀ ਫੂਡ ਵੀ ਕਹਿੰਦੇ ਹਨ। ਇਹ ਜਿਹੜਾ ਫਰੀ ਫੂਡ ਫਰੀ ਕਿਚਨ ਦੀ ਜਿਹੜੀ ਵਿਵਸਥਾ ਜਿਹਨੂੰ ਲੰਗਰ ਆਪਾਂ ਕਹਿੰਦੇ ਹਾਂ ਪੰਜਾਬੀ ਦੇ ਵਿੱਚ ਗੁਰਮੁਖੀ ਦੇ ਵਿੱਚ, ਇਹ ਗੁਰੂ ਨਾਨਕ ਪਾਤਸ਼ਾਹ ਤੋਂ ਹੀ ਸ਼ੁਰੂ ਹੋਈ ਹੈ। ਸਭ ਤੋਂ ਵੱਡੀ ਸੇਵਾ ਤੇ ਗੁਰੂ ਘਰ ਦੇ ਵਿੱਚ ਜਿਹੜੀ ਹੈ ਸਿੱਖੀ ਦੇ ਵਿੱਚ ਲੰਗਰ ਦੀ ਸੇਵਾ। ਦੂਜੀ ਗੱਲ, ਜਦੋਂ ਜਦੋਂ ਵੀ ਮਾਨਵਤਾ ਦੇ ਉੱਤੇ ਆਫਤਾਂ ਆਈਆਂ ਹਨ, ਸਿੱਖਾਂ ਨੇ ਲੰਗਰ ਤੇ ਉਸ ਦਿਨ ਤੋਂ ਹੀ ਲੈ ਕੇ ਚੱਲਦਾ, ਚੂਲਕਾਣੇ ਦੀ ਮੰਡੀ ਤੋਂ ਲੈ ਕੇ ਅੱਜ ਤੱਕ ਕਦੇ ਬੰਦ ਨਹੀਂ ਹੋਇਆ ਗੁਰਜੀਤ ਜੀ, ਹੁਣ ਤੇ ਕਰੋੜਾਂ ਜਗ੍ਹਾ ਦੇ ਉੱਤੇ ਲੰਗਰ ਚੱਲ ਰਿਹਾ, ਜਿੱਧਰ ਰਾਤ ਪਈ ਆ ਉਧਰ ਵੀ ਰਾਤ ਨੂੰ ਵੀ ਗੁਰੂ ਘਰਾਂ ਚ ਲੰਗਰ ਚੱਲ ਰਿਹਾ, ਕਿਸੇ ਦਿਨ ਚਲੋ ਕਿਤੇ ਇੱਕ ਜਗ੍ਹਾ ਸਮਾਪਤ ਹੋ ਗਿਆ ਤੇ ਦੂਜੀ ਜਗ੍ਹਾ ਚੱਲ ਰਿਹਾ,
जे ए गल कही के हर वक्त लखा की गिनती विच लंगर चल रहे हैं तो यह गलत नहीं है। दूजी गल जो जो भी मानवता के उत्ते आफत आई है जो संसार बनिया इथे भूचाल भी आए है इथे तुसीं देखो जी हड़ भी आउंदे आ सोके भी पैंदे आ। महाराजा रणजीत सिंह जी तुसीं बहुत सारे मेरा ख्याल लगभग 90% लोग तो वध लोग जानते होंगे कि जो उन्हां दे समय विच काल पिया सी उन्होंने अपना खजाना खोलिया उन्होंने आख्या दाने भी ला जो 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 भी चाहिए ला जो एक बजुर्ग सी उस को ज्यादा ने पंड पाली दाने दिते चुक के लै नहीं जा सकता। महाराजा रणजीत सिंह ने अपनी कलगी वाली दस्तार के उत्ते दूसरा उन्होंने परना बनिया दाने आप घर छड़ के आए इथो सिखी की इस तो वड़ी मिसाल केड़ी केड़ी है। फिर कला ए महाराजे तो लैके तुसी थले तो लैके उपर तक किसी भी सिख नू वेखोगे आ तुसी खालसा एड वाले नू वेखो तुसी पिछले समय में 1988 विच हड़ पिया सीगा तुहाडी जिंदगी विच तुसी बहुत छोटे होने हो मैं तां बहुत देखिया लोकां दे लखां दी गिनती विच पशु मर गए दुआबे दे विच खास तौर दे विच दुआबे दे एरिए विच ठीक है जी लोकां ने उन्हां नूं मझां गाईयां लैके दित्तियां ट्रक्ट नवे लैके दित्ते घर बना के दित्ते जम्मू कश्मीर दे विच जिथों हिजरत करके बहुत सारे लोग सिख ते हिंदू उथों आ गए जदों उथे उड़ी सैक्टर दे विच एडा वड्डा उथे भूचाल आया सी ते जाके खालसा ने उथे लंगर लाए उन्हां नूं मकान बना के दित्ते उन्हां नूं कपड़े उत्ते ईवन मकबूजा कश्मीर तक पहुंच कीती। 5-7 साल पहला एक सलाब आया सी बहुत वड्डा जम्मू कश्मीर दे विच ते नाल लेह लद्दाख दे विच वी हांजी हांजी ਉਹ ਤੁਹਾਨੂੰ ਚੰਗੀ ਤਰ੍ਹਾਂ ਯਾਦ ਹੋਣਾ ਉਸ ਦੇ ਵਿਚ ਵੀ ਸਿੱਖਾਂ ਨੇ ਸੇਵਾ ਨਿਭਾਈ ਉਸ ਦਾ ਕੋਈ ਦੁਨੀਆਂ ਦੇ ਉੱਤੇ ਉਸ ਦਾ ਕੋਈ ਮੁਕਾਬਲਾ ਹੀ ਨਹੀਂ ਹੈ ਉਸ ਦੇ ਬਰਾਬਰ ਕੋਈ ਕੋਈ ਮਤਲਬ ਆਪਾਂ ਹੋਰ ਕੋਈ ਚੀਜ਼ ਸਾਨੂੰ ਕੋਈ ਦਿਸਦੀ ਨਹੀਂ ਹੈ ਕਿ ਜਿਹਦੀ ਆਪਾਂ ਮੁਕਾਬਲਾ ਕਰ ਸਕੀਏ ਜੇ ਕਿਸੇ ਨੇ ਉਹਦੇ ਵਿਚ ਕੋਈ ਉਹਦੀ ਜ਼ੋਰਦਾਰ ਕਿਸੇ ਨੇ ਪਾਇਆ ਹੀ ਨਹੀਂ ਹੈਗਾ। ਤੇ ਤੁਸੀਂ ਇਹ ਦੇਖੋ ਤੁਸੀਂ ਆਂਧਰਾ ਪ੍ਰਦੇਸ਼ ਦੇ ਵਿਚ ਉੜੀਸਾ ਦੇ ਵਿਚ ਹਰ ਦੇਖੇ ਆ ਇਹ ਵੀ ਤੁਹਾਡੀ ਜ਼ਿੰਦਗੀ ਵਿਚ ਭਾਵੇਂ ਤੁਸੀਂ ਮੇਰੇ ਤੋਂ ਮਤਲਬ ਬਹੁਤ ਜ਼ਿਆਦਾ ਛੋਟੇ ਹੋ ਹਾਂਜੀ ਹਾਂਜੀ ਪਰ ਤੁਸੀਂ ਆਂਧਰਾ ਪ੍ਰਦੇਸ਼ ਦੇ ਹੜਾਂ ਦੀ ਸਥਿਤੀ ਦੇਖੀ ਹੈ ਤੁਸੀਂ ਉੜੀਸਾ ਵਿਚ ਵੇਖੀ ਹੈ ਤੇ ਉਹਨਾਂ ਦੇ ਵਿਚ ਉੱਥੇ ਜਾ ਕੇ ਲੰਗਰ ਲਾਉਣੇ ਉਹਨਾਂ ਜੰਗਲਾਂ ਦੇ ਵਿਚ ਉਹ ਲੋਕ ਜਿਹੜੇ ਸਾਨੂੰ ਅੱਤਵਾਦੀ ਦੱਸਦੇ ਸੀਗੇ ਵੱਖਵਾਦੀ ਦੱਸਦੇ ਸੀ ਤੇ ਉਹ ਸਮਝਦੇ ਸੀ ਵੀ ਇਹ ਲੋਕ ਲੰਗਰ ਜਿਹਾ ਬਣਾਉਣ ਰਹੇ ਆ ਇਹ ਕੋਈ ਵੱਡੇ ਵੱਡੇ ਲੋਕਾਂ ਨੂੰ ਛਕਾਉਣ ਆਇਆ ਤੇ ਜਦੋਂ ਕਈ ਮਹੀਨਿਆਂ ਤੱਕ ਜਦੋਂ ਉਹਨਾਂ ਦੇ ਘਰ ਦੁਬਾਰਾ ਜਿੰਨਾ ਚਿਰ ਤੱਕ ਆਬਾਦ ਨਹੀਂ ਹੋਏ ਈਵਨ ਸਾਲ ਸਾਲ ਪਰ ਉੱਥੇ ਲੰਗਰ ਚੱਲਦੇ ਰਹੇ ਉਹਨਾਂ ਲੋਕਾਂ ਨੂੰ ਵਸਤਰ ਦਿੱਤੇ ਗਏ ਕਿ ਹਵਾਈ ਜਹਾਜ਼ ਰਾਹੀਂ ਦੇਖੋ ਤੁਸੀਂ ਉਹਨਾਂ ਦੇ ਪੈਕਟ ਉੱਥੇ ਜਾ ਕੇ ਸੁੱਟ ਸੁੱਟ ਗਏ ਰੋਹਿੰਗੀਆਂ ਦਾ ਮਸਲਾ ਤੁਸੀਂ ਦੇਖੋ ਉਹਨਾਂ ਵਿੱਚ ਵਿਚਾਰੇ ਗਰੀਬਾਂ ਨੂੰ ਜਾ ਕੇ ਕਿਵੇਂ ਖਾਲਸਾ ਨੇ ਜਾ ਕੇ ਸਾਂਭਿਆ ਹਾਂਜੀ ਇਰਾਕ ਦੀ ਕਤਲੋ ਗਾਰਤ ਵਿੱਚ ਦੇਖੋ ਤੁਸੀਂ ਜਾ ਕੇ ਕਿਵੇਂ ਸੇਵਾ ਕੀਤੀ ਹੈ ਏਡਾ ਵੱਡਾ ਸਿੱਖੀ ਦੇ ਵਿੱਚ ਏਡਾ ਵੱਡਾ ਸਥਾਨ ਹੈ ਸੇਵਾ ਦਾ ਆ ਕਰੋਨਾ ਦੇ ਵਿੱਚ ਤੁਸੀਂ ਦੇਖੋ ਬਿਲਕੁਲ ਜੀ ਨਾਲ ਨਾਲ ਇੱਕ ਮੈਸੇਜ ਵੀ ਉਹੀ ਆ ਗਿਆ ਐਸਾ ਹੀ ਜਿਵੇਂ ਤੁਸੀਂ ਗੱਲ ਸ਼ੁਰੂ ਕਰ ਮੈਂ ਇੱਕ ਮਿੰਟ ਚ ਪੂਰੀ ਕਰ ਲਵਾਂ ਜੀ ਇਸ ਨੂੰ ਫਿਰ ਮੈਂ ਮੈਸੇਜ ਆਪ ਜੀ ਕੇ ਦੱਸਿਓ ਕਰੋਨਾ ਦੇ ਵਿੱਚ ਹਿੰਦੁਸਤਾਨ ਪੰਜਾਬ ਤੋਂ ਲੈ ਕੇ ਕੋਈ ਦੁਨੀਆਂ ਦਾ ਦੇਸ਼ ਏਦਾਂ ਦਾ ਨਹੀਂ ਲਗਭਗ ਸ਼ਾਇਦ ਚਲੋ ਮੈਂ ਏਦਾਂ ਹੀ ਕਹਿ ਦਊ ਪੰਜਾਬੀ ਚ ਵੀ ਕੋਈ ਏਦਾਂ ਦਾ ਦੇਖ ਨਹੀਂ ਜਿੱਥੇ ਸਿੱਖਾਂ ਨੇ ਲੰਗਰ ਨਹੀਂ ਲਾਏ ਏਡੇ ਏਡੇ ਅਮੀਰ ਦੇਸ਼ਾਂ ਦੇ ਵਿੱਚ ਜਿੱਥੇ ਕਾਲ ਪੈ ਗਿਆ ਸੀਗਾ ਅਮਰੀਕਾ ਵਰਗੇ ਦੇਸ਼ਾਂ ਦੇ ਵਿਚ ਸਿੱਖਾਂ ਦੇ ਲੰਗਰਾਂ ਦੇ ਉੱਤੋਂ ਲੋਕ ਜਿਹੜੇ ਸੀ ਪ੍ਰਸ਼ਾਦਾ ਛੱਕ ਕੇ ਆਪਣਾ ਢਿੱਡ ਭਰ ਰਹੇ ਸੀ ਤੇ ਜਦੋਂ ਆਸਟ੍ਰੇਲੀਆ ਦੇ ਪ੍ਰਧਾਨ ਮੰਤਰੀ ਨੇ ਇਹ ਕਹਿ ਦਿੱਤਾ ਕਿ ਸਟੂਡੈਂਟਸ ਵਾਪਸ ਚਲੇ ਜਾਣ ਅਸੀਂ ਖਰਚਾ ਅਫੋਰਡ ਨਹੀਂ ਕਰ ਸਕਦੇ ਤਾਂ ਖਾਲਸਾ ਨੇ ਕਿਹਾ ਕਿ ਅਸੀਂ ਸਟੂਡੈਂਟਸ ਨੂੰ ਕੀ ਅਸੀਂ ਪੂਰੀ ਆਸਟ੍ਰੇਲੀਆ ਦੀ ਸਾਰੀ ਜਨਤਾ ਨੂੰ ਕਈ ਸਾਲ ਲੰਗਰ ਛਕਾਉਣ ਦਾ ਸਮਰੱਥ ਆ ਕਿਸੇ ਨੂੰ ਵਾਪਸ ਜਾਣ ਦੀ ਲੋੜ ਨਹੀਂ ਹੈ। ਫਿਰ ਉਸ ਤੋਂ ਬਾਅਦ ਜਿਹੜੇ ਲਾਭਾਰਥ ਬੰਦੇ ਜਿਨ੍ਹਾਂ ਨੂੰ ਘਰੋਂ ਬਾਹਰ ਕੱਢ ਤੋਂ ਧਿਆਨਾ ਸੀ ਵੀ ਕਰੋਨਾ ਹੋ ਗਿਆ ਕੋਈ ਸਾਵਧਾਨ ਨਹੀਂ ਸੀ ਉਹਨਾਂ ਨੂੰ ਗੱਡੀਆਂ ਨੀ ਪਾ ਕੇ ਹਸਪਤਾਲ ਖੜਨਾ ਹਸਪਤਾਲਾਂ ਵਿਚੋਂ ਡੈਡ ਬੋਡੀ ਲੈ ਕੇ ਤੇ ਉਹਨਾਂ ਦੇ ਸੰਸਕਾਰ ਕਰਨੇ ਜਿਨ੍ਹਾਂ ਦੇ ਕੋਈ ਆਪਣੇ ਬੰਦੇ ਲਾਗੇ ਨੀ ਸੀ ਆਉਂਦੇ ਤੇ ਕੋਈ ਛੋਟੀ ਵੀ ਸੇਵਾ ਥੋੜੀ ਸੀ। ਆਕਸੀਜਨ ਦਾ ਲੰਗਰ ਜਿਹੜਾ ਗਾਜ਼ੀਆਬਾਦ ਦੇ ਇੰਦਰਾਪੁਰਮ ਇਲਾਕੇ ਦੇ ਗੁਰਦੁਆਰਾ ਸਾਹਿਬ ਤੋਂ ਸ਼ੁਰੂ ਹੁੰਦਾ
ਗਲੋਬਲ ਸਿੱਖ ਵਿਜਨ ਔਰ ਖਾਲਸਾ ਹੈਲਪ ਇੰਟਰਨੈਸ਼ਨਲ ਨੇ ਰਮੀ ਜੀ ਹੁਣਾਂ ਨੇ ਔਰ ਭਾਈ ਰਵਿੰਦਰਪਾਲ ਸਿੰਘ ਜੀ ਹੁਣਾਂ ਨੇ ਇਹਨਾਂ ਨੇ ਰਲ ਕੇ ਜਿਹੜਾ ਗਲੋਬਲ ਸਿੱਖ ਵਿਜਨ ਨੇ ਇਹਦਾ ਇਹ ਕੀਤਾ ਕੋਈ ਦੁਨੀਆਂ ਵਿਚ ਉਹਦੀ ਕੋਈ ਮਿਸਾਲ ਹੈ ਕਿਤੇ ਮਿਲਦੀ ਉਸਦੀ ਕਿਤੇ ਕਿਤੇ ਨੀ ਮਿਲਦੀ ਬਿਲਕੁਲ ਉਸ ਦੇ ਬਾਰੇ ਵਿਚ ਵੇਖੋ ਤੁਸੀਂ ਪਾਦਰੀਆਂ ਨੇ ਚਰਚਾਂ ਦੇ ਵਿਚੋਂ ਵਾਜਿਆ ਦਿੱਤੀਆਂ ਕਿ ਖਾਲਸਾ ਨਾ ਹੁੰਦਾ ਤੇ ਲੋਕ ਵਗਦੇ ਨਾ ਸਹੀ ਗੱਲ ਉਸ ਦੇ ਵਾਸਤੇ ਤੁਸੀਂ ਦੇਖੋ ਮੌਲਵੀਆਂ ਨੇ ਵਾਜਾਂ ਦਿੱਤੀਆਂ ਮਸੀਤਾਂ ਚ ਵਾਜਾਂ ਆਈਆਂ ਅੰਗਰੇਜ਼ ਲੋਕਾਂ ਨੇ ਮਤਲਬ ਵਾਜਾਂ ਦਿੱਤੀਆਂ ਵੀਡੀਓ ਪਾਈਆਂ ਹਿੰਦੂਆਂ ਨੇ ਮੰਦਰਾਂ ਵਿਚੋਂ ਜਿੰਨੀਆਂ ਨੇ ਵੀਡੀਓ ਸੋਸ਼ਲ ਮੀਡੀਆ ਰਾਹੀਂ ਪਾ ਕੇ ਸ਼ਾਬਾਸ਼ ਦਿੱਤੀ ਅੱਜ ਵੀ ਤੁਸੀਂ ਫੇਸਬੁੱਕ ਤੋਂ ਤੁਸੀਂ ਆਪਣਾ ਯੂਟਿਊਬ ਤੋਂ ਕੱਢ ਕੇ ਦੇਖ ਸਕਦੇ ਹੋ ਸੋ ਇਹ ਗੁਰਜੀਤ ਜੀ ਸਿੱਖੀ ਔਰ ਮਾਨਵਤਾ ਦੀ ਸੇਵਾ ਅਲੱਗ ਅਲੱਗ ਕਰਕੇ ਵੇਖੀ ਨਹੀਂ ਜਾ ਸਕਦੇ ਸਾਡਾ ਸਾਨੂੰ ਬੁਲਾਇਆ ਗੁਰੂ ਸਾਹਿਬ ਜੀ ਨੇ ਦੇਖੋ ਮੈਂ ਇੱਕ ਇਹਦੇ ਚ ਐਡ ਕਰਾਂ ਮੈਂ ਬਹੁਤ ਸਾਰੀ ਵਧੀ ਕੁਛ ਛੱਡ ਗਿਆ ਹਾਂਜੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮੈਂ ਆਪਾਂ ਸਿੱਖਾਂ ਦੀ ਗੱਲ ਕਰ ਰਿਹਾ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਦੂਸਰਿਆਂ ਦਾ ਦੁੱਖ ਹਰਨ ਵਾਸਤੇ ਆਪਣਾ ਸੀਸ ਹੀ ਦੇ ਦਿੱਤਾ ਸਹੀ ਗੱਲ ਦੂਸਰਿਆਂ ਦਾ ਧਰਮ ਬਚਾਉਣ ਵਾਸਤੇ ਤਿੰਨ ਗੁਰਸਿੱਖ ਨਾਲ ਸ਼ਹੀਦ ਕਰਵਾ ਦਿੱਤੇ ਭਾਈ ਮਤੀ ਦਾਸ ਜੀ ਭਾਈ ਛਤੀ ਦਾਸ ਜੀ ਤੇ ਭਾਈ ਦਿਆਲ ਦਾਸ ਜੀ ਇਸ ਤੋਂ ਵੱਡੀ ਸੇਵਾ ਦੁਨੀਆਂ ਦੀ ਕੌਣ ਕਰ ਲੇਗਾ ਭਾਈ ਭਰਾ ਗੁਰਜੀਤ ਜੀ ਕੌਣ ਕਰੇਗਾ ਸਹੀ ਗੱਲ ਸਿੱਖੀ ਤੇ ਮਾਨਵਤਾ ਦੀ ਸੇਵਾ ਕਦੇ ਅਲੱਗ ਅਲੱਗ ਕਰਕੇ ਦੇਖੇ ਹੀ ਨਹੀਂ ਜਾ ਸਕਦੇ ਗੁਰਜੀਤ ਜੀ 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 ਗੁਰਜੀਤ ਜੀ ਬਿਲਕੁਲ ਜੀ ਜਿਹੜਾ ਸਵਾਲ ਆਇਆ ਸੀਗਾ ਉਹਦਾ ਜਵਾਬ ਤੁਸੀਂ ਆਲਰੇਡੀ ਦੇ ਚੁੱਕੇ ਹੋ ਤੇ ਸਵਾਲ ਸੀਗਾ ਜੀ ਉਹਨਾਂ ਨੇ ਕਿਹਾ ਸੀ ਵੀ ਆਪਾਂ ਹੈ ਕੁੱਲ ਦੁਨੀਆਂ ਦੇ ਵਿੱਚ ਲੰਗਰ ਸੇਵਾ ਪ੍ਰਥਾ ਚੱਲਦੀ ਹੈ ਪਰ ਇਸ ਵਾਰ ਸਿੱਖਾਂ ਨੇ ਜਿਹੜਾ ਆਕਸੀਜਨ ਦਾ ਲੰਗਰ ਲਗਾ ਕੇ ਇੱਕ ਦੁਨੀਆਂ ਦੇ ਵਿੱਚ ਵੱਖਰੀ ਮਿਸਾਲ ਕਾਇਮ ਕੀਤੀ ਉਹਦੇ ਵਾਸਤੇ ਅਸੀਂ ਤਹਿ ਦਿਲੋਂ ਧੰਨਵਾਦ ਹਾਂ ਹੈ ਗਲੋਬਲ ਸਿੱਖ ਵਿਜ਼ਨ ਵਾਲਿਆਂ ਦਾ ਮੈਂ ਇਹਨਾਂ ਦਾ ਸ਼ੁਕਰਗੁਜ਼ਾਰਾਂ ਜੀ ਇਹਨਾਂ ਨੇ ਇਹ ਗੱਲ ਕਹੀ ਹੈ ਪਰ ਮੈਂ ਇੱਥੇ ਨਾਲ ਇਹ ਐਡ ਕਰਨੀ ਚਾਹੁੰਦਾ ਜੀ ਇਹ ਸਾਨੂੰ ਸਿਖਾਇਆ ਕਿ ਨਹੀਂ ਸਾਡੇ ਗੁਰੂ ਸਾਹਿਬ ਜੀ ਨੇ ਇਹਨਾਂ ਸਾਰੀ ਕਾਇਨਾਤ ਨੂੰ ਪੂਰੇ ਜਿੰਨੇ ਮਨੁੱਖੀ ਸਰੀਰਾਂ ਵਿੱਚ ਲੋਕ ਵੱਸ ਰਹੇ ਉਹਨਾਂ ਨੂੰ ਗੁਰੂ ਨਾਨਕ ਪਾਤਸ਼ਾਹ ਦੇ ਨਾਵੇਂ ਸਰੂਪ ਗੁਰੂ ਗੋਬਿੰਦ ਸਿੰਘ ਗੁਰੂ ਤੇਗ ਬਹਾਦਰ ਸਾਹਿਬ ਜੀ ਔਰ ਦਸ਼ਮੇਸ਼ ਪਿਤਾ ਤੇ ਦਸੇ ਪਾਤਸ਼ਾਹੀਆਂ ਨੂੰ ਨਤਮਸਤਕ ਹੋਣਾ ਪਏਗਾ ਜਿਨ੍ਹਾਂ ਨੇ ਆਪਣਾ ਆਪ ਵਾਰ ਕੇ ਇੱਕ ਲੰਗਰ ਤੇ ਵਸਤਰਾਂ ਤੇ ਮਕਾਨਾਂ ਦੀ ਸੇਵਾ ਤੇ ਆਪਾਂ ਆਕਸੀਜਨ ਦੀ ਸੇਵਾ ਗੱਲ ਕਰ ਰਹੇ ਹਾਂ ਇਹ ਪੈਸੇ ਖਰਚ ਕੇ ਕੀਤੀ ਤੇ ਹੱਥੀ ਤੇ ਇਹਦੇ ਵਿੱਚ ਬੜੀਆਂ ਜਾਨਾਂ ਵੀ ਗਵਾਈਆਂ ਸਿੱਖਾਂ ਨੇ ਆਪਣੀਆਂ ਕੋਰੋਨਾ ਦੇ ਨਾਲ ਆਪ ਕੋਰੋਨਾ ਤੋਂ ਪੀੜਤ ਹੋ ਗਏ ਪਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜਿਨ੍ਹਾਂ ਨੇ ਇਸ ਸੇਵਾ ਦੇ ਵਿੱਚ ਸਭ ਤੋਂ ਵੱਡਾ ਹਿੱਸਾ ਪਾਉਂਦਿਆਂ ਹੋਇਆ ਲਾਸਾਨੀ ਕੁਰਬਾਨੀ ਕਰ ਦਿੱਤੀ ਜਿਨ੍ਹਾਂ ਦੇ ਪ੍ਰਤੀ ਦਸ਼ਮੇਸ਼ ਪਿਤਾ ਨੇ ਕਿਹਾ ਕਿ ਠੀਕਰ ਫੋਰ ਦਲੀਸ ਪੁੱਤਰ ਪ੍ਰਾਪੁਰ ਕੀਆ ਧਿਆਨ ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਣ ਤਿਲਕ ਜੰਜੂ ਰਾਖਾ ਪ੍ਰਭ ਤਾਕਾ ਕਿਨੋ ਵੱਡੋ ਕਲੂ ਮੈਂ ਸਾਕਾ ਕਲਯੁਗ ਦਾ ਸਭ ਤੋਂ ਵੱਡਾ ਸਾਕਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਹ ਮਾਨਵਤਾ ਦੀ ਸੇਵਾ ਨਹੀਂ ਹੈ ਜੀ ਕਿਸੇ ਦਾ ਧਰਮ ਬਚਾਉਣਾ ਇਸ ਤੋਂ ਵੱਡੀ ਕਿਹੜੀ ਸੇਵਾ ਗੁਰਜੀਤ ਜੀ ਸੋ ਇਹਦੀ ਤਾਂ ਇਸ ਦਾ ਤਾਂ ਮਿਆਰ ਹੀ ਕੋਈ ਨੀ ਇਹਦਾ ਮਾਪ ਵੀ ਕੋਈ ਨੀ ਇਹਨੂੰ ਮਾਪਿਆ ਹੀ ਨੀ ਜਾ ਸਕਦਾ ਸਿੱਖਾਂ ਦੀ ਸੇਵਾ ਨੂੰ ਗੁਰਜੀਤ ਜੀ ਜੋ ਗੁਰੂ ਪਾਤਸ਼ਾਹ ਨੇ ਸਾਨੂੰ ਦਿੱਤੀ ਹੈ ਤੇ ਜੋ ਸਿੱਖ ਹੁਣ ਤੱਕ ਨਿਭਾ ਰਹੇ ਹਨ ਗੁਰਜੀਤ ਜੀ ਜੀ ਗੁਰਜੀਤ ਜੀ ਤੇ ਜਸਵਿੰਦਰ ਸਿੰਘ ਜੀ ਕੈਨੇਡਾ ਤੋਂ ਕਹਿ ਰਹੇ ਨੇ ਜੀ ਬਹੁਤ ਵਧੀਆ ਵਿਚਾਰ ਦੇ ਨਾਲ ਸਾਨੂੰ ਸਾਂਝ ਪਾ ਰਹੇ ਨੇ ਨਿਸ਼ਾਨ ਸਿੰਘ ਕਾਹਲੋ ਸਾਹਿਬ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਤੇ ਬਹੁਤ ਵਧੀਆ ਕਦੇ ਸ਼ੋਅ ਜਾ ਰਿਹਾ ਜੀ ਤੇ ਭਾਜੀ ਤੇ ਗੱਲ ਕਰੀਏ ਨਾ ਵੀ ਕਿਤੇ ਨਾ ਕਿਤੇ ਦੇਖੋ ਮਾਨਵਤਾ ਦੀ ਸੇਵਾ ਦੀ ਗੱਲ ਹੈ ਤਾਂ ਜਿਹੜੀਆਂ ਸਾਡੀਆਂ ਸਿਰਮੌਰ ਸੰਸਥਾਵਾਂ ਨੇ ਜੀ ਸਿੱਖ ਕੌਮ ਦੀਆਂ ਉਹਨਾਂ ਦਾ ਉਹ ਕਿਤੇ ਨਾ ਕਿਤੇ ਜਿਹੜੀ ਹੈ ਗੁਰਮੁਖੀ ਦੇ ਪ੍ਰਚਾਰ ਦਾ ਸਾਧਨ ਹੈ ਉਹਨਾਂ ਦਾ ਜਿਵੇਂ ਕਿ ਆਪਾਂ ਗੱਲ ਕਰੀਏ ਕੈਨੇਡਾ ਦੀ ਧਰਤੀ ਦੇ ਉੱਤੇ ਉੱਥੇ ਦੇ ਸਕੂਲਾਂ ਦੇ ਵਿੱਚ ਐਜੂਕੇਸ਼ਨ ਦੇ ਵਿੱਚ ਸਿੱਖੀ ਪ੍ਰਚਾਰ ਬਾਰੇ ਜਾਣਕਾਰੀ ਇਨਫੋਰਮੇਸ਼ਨ ਦੇਣ ਦਾ ਉਪਰਾਲਾ ਸ਼ੁਰੂ ਕਰ ਦਿੱਤਾ ਗਿਆ ਪਰ ਜਿਹੜੀਆਂ ਸਾਡੀਆਂ ਕਿਤੇ ਨਾ ਕਿਤੇ ਸੰਸਥਾਵਾਂ ਦਾ ਇਸ ਪਾਸਿਓ ਦੂਰ ਹੁੰਦੀਆਂ ਜਾ ਰਹੀਆਂ ਨੇ ਮੈਂ ਪਹਿਲਾਂ ਵੀ ਤੁਹਾਨੂੰ ਇਹੀ ਗੱਲ ਦੱਸੀ ਹੈ ਗੁਰਜੀਤ ਜੀ ਕਿ ਜਦੋਂ ਦਾ ਸੰਸਾਰ ਅਕਾਲ ਪੁਰਖ ਨੇ ਛੱਡਿਆ ਚੰਗੇ ਤੇ ਮਾੜੇ ਲੋਕ ਉਦੋਂ ਤੋਂ ਹੀ ਮੌਜੂਦ ਨੇ ਹਾਂਜੀ ਔਰ
जब तक दुनिया रहेगी माड़े ते चंगे लोग इसे तरह ही दुनिया दे विच मौजूद रहेंगे। चंगे लोगों ने यह वेखना कि असि चंगयाई करनी है, जो माड़ा बंदा जो अपनी बुरियाई तो नहीं हटता तो चंगा अपनी चंगयाई तो क्यों हटे। हाँ जे किसी संस्था विच निगार आ गया तो आ जाते हैं, इस कोई गल नहीं है। कोई कई बार क्योंकि प्रबंधा दे विच निगार आ जाते हैं और निगार आने संस्था पूरी नहीं हो जाती। हम मेरा मेनू लग रहा भी किसी बंदे ने शायद यह गल कही होगी दिल्ली गुरुद्वारा प्रबंधक कमेटी या मान लो सा सब तो वीडी संस्था है SGPC और श्रोमणी गुरुद्वारा प्रबंधक कमेटी जिन्हों आप SGPC कहने शॉर्ट विच। हाँ जी हाँ जी, मान लिया कितने ना कितने कोई कताइया होंदिया वधिया संस्थावां वधिया जैसे बनिया जो बन जांदियां हन ते उहदे विच सारे लोग इको जिहे नहीं हुंदे। बिल्कुल जी, पर 1920 दे विच बहुत वड्डियां कुर्बानियां ते सिर दे के ये जिहड़ियां संस्था होंद विच आई है। जे एक अज मान लो अज तक मैं यही कह रहा हुंदे प्रबंधक बहुत अच्छे हैं मेरे मुताबिक तो बहुत ही वधिया हुंदे प्रधान पहले भी चंगे पर ऊंटाइया रिंदियां ने वापस कच्ची मिट्टी दे बने है ना गुरदीप जी। मेरे विच भी तो लखा ऊंटाइया ना ऊंटाइया तो हर एक च हुंदियां ही नहीं। सही गल, मतलब कि आपां उन्हां दा क्रिटिसिज्म कर करके सिर्फ मेरी बेनती है मेरे वीरां नूं भैणां नूं जिन्हां ने सवाल कर रहे हैं कि आपां नैगेटिविटी छड के पॉजिटिविटी दे धारनी बनीए। आपां हमेशा ही गुणां दी सांझ करिए ते आलोचना कर करके अपना जीवन जिहड़ा उह खराब करन दी जाए अपना कदम जिहड़े वधेरे ते वड्डे कदम पुट्टण दी लोड़ है। ते जिहड़ा मान लो संस्था नूं बदनाम करे ना करो, मैं एक बेनती करांगा। चलो जी फिर एक सवाल होर है जी, कहते ने भी तुसी है एक केसरी निशान दी पिछे जे खबरां लगियां सीगियां उहदे बारे थानू थोड़ी जी जानकारी दिओ ते अपने को समा भी भाजी सीमित रह चुका जी। मैं जी बड़े शौक च दस दिना जी केसरी खन्ना इस तरह नहीं मैं गुरदीप जी। हाँ जी, के जिहड़ी आपां पूरी सेवा दी गल कीती मानवता दी सेवा धन गुरु नानक साहिब पातशाह तो शुरू हुई हुण तक लगातार चली आ रही है तो चोटा हुंदा जा रहा है अलग अलग किस्म दीआं सेवावां ते जुड़ रहीआं ने। जिन्नीआं सेवावां ने उह हुण तक चलीआं उहदे विच किसी ने गुरद्वारा साहब का बैनर लाया, किसी ने सोसायटी का नाम बैनर लाया, किसी ने संस्था का नाम बैनर लाया होया, किसी ने कोई अपनी है ना जी। ग्लोबल सिख विजन ने एक आइडिया ओदे मन विच आया, साडे सीईओ सरदार रविंद्रपाल सिंह कोहली मैं उन्हां दी धर्मपत्नी का भी बड़ा सत्कार करदा, ओह बड़े एजुकेटर ने, चलो मैं भी नाल सी सारिआं दा। इस आया भी आपां इन्ना अरबां खरबां रुपया खर्च के जाना वार के शहीदियां पा के लोकां नूं बचा के अपना आप वार के सब कुछ करके ते आपां आइडेंटिटी एक नहीं एक अपनी बना नहीं सके। रेड क्रॉस, एम्बूलेंस, फायर ब्रिगेड वर्गी साडी जिहड़ी आइडेंटिटी दुनिया विच नहीं बनी। असीं कह रहे हां जी फलाने फलाने गुरद्वारे ने लंगर लाया जी, इस संस्था ने लंगर लाया, ते क्यों लंगर तां गुरु नानक पातशाह दा ते पूरी कौम दा। उस नूं साडे मन दा इक आइडिया सीगा, इह ग्लोबल सिख विजन दा आइडिया सी, ते इस नूं इक अम्बरेला इक छतरी दे थले इकट्ठा कीता जावे। छतरी सी केसरी खंडा। सही गल है, ਉਹ ਕੇਸਰੀ ਖੰਡ ਦਾ ਕਨਸੈਪਟ ਲੈ ਕੇ ਅਸੀਂ ਬਹੁਤ ਇੱਕ ਲੰਮੀ ਚੌੜੀ ਉਹ ਲਿਸਟ ਲੈ ਕੇ ਉਹਨੂੰ ਪੂਰਾ ਉਸ ਤੇ ਡੂੰਘਾਈ ਨਾਲ ਵਿਚਾਰ ਕਰਕੇ ਗਲੋਬਲ ਸਿੱਖ ਵਿਜਨ ਨੇ ਉਹ ਮਾਮਲਾ ਜਿਹੜਾ ਪੰਜ ਸਿੰਘ ਸਾਹਿਬਾਨਾਂ ਦੇ ਕੋਲ ਸ੍ਰੀ ਅਕਾਲ ਤਖ਼ਤ ਸਾਹਿਬ ਜੀ ਦੇ ਜਥੇਦਾਰ ਦੇ ਸਨਮੁੱਖ ਸਾਰਿਆਂ ਦੀ ਹਾਜ਼ਰੀ ਵਿੱਚ ਅਸੀਂ ਪੇਸ਼ ਕੀਤਾ। ਮੈਂ ਤੇ ਮੇਰੇ ਨਾਲ ਹੋਰ ਦੇ ਸਾਥੀ ਸੀਗੇ ਗਲੋਬਲ ਸਿੱਖ ਵਿਜਨ ਦੇ, ਅਸੀਂ ਉੱਥੇ ਪੇਸ਼ ਕੀਤਾ। ਬਰੀਫਿੰਗ ਦਿੱਤੀ ਅਸੀਂ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਗਿਆਨੀ ਰਘਵੀਰ ਸਿੰਘ ਜੀ ਸੀਗੇ, ਦੂਸਰੀ ਵਾਰ ਸਾਨੂੰ ਗੌਰ ਸਾਹਿਬ ਵੀ ਉੱਥੇ ਮਰੇ ਤੇ ਬੀਬੀ ਜਗਜੀਤ ਕੌਰ ਜੀ ਵੀ ਉੱਥੇ ਮੌਕੇ ਤੇ ਸੀਗੇ। ਤੇ ਉਹ ਬਰੀਫਿੰਗ ਕੀਤੀ ਜੋ ਸਾਰੀ ਕੁਝ ਦੱਸਿਆ ਕਿ ਅਸੀਂ ਸਾਰਾ ਕੁਝ ਕਰਕੇ ਵੀ ਸਾਡੀ ਪਹਿਚਾਣ ਉਸ ਲੈਵਲ ਤੇ ਇੱਕ ਨਹੀਂ ਵੱਧ ਸਕੀ। ਬੜੀ ਛੇਤੀ ਉਹਨਾਂ ਨੇ ਹੁਣ ਕਿਉਂਕਿ ਤੁਹਾਡੇ ਕੋਲ ਸਮਾਂ ਨਹੀਂ ਹੈ ਮੈਂ ਇਸ ਵਿਸ਼ੇ ਤੇ ਬਹੁਤਾ ਬੋਲ ਨਹੀਂ ਸਕਦਾ, ਉਹਨਾਂ ਨੇ ਬੜੀ ਛੇਤੀ ਇਸ ਗੱਲ ਨੂੰ ਸਮਝ ਲਿਆ। ਸਿੰਘ ਸਾਹਿਬ ਨੇ ਬੜੀ ਬਰੀਕੀ ਨੂੰ ਉਹਨਾਂ ਜਾਣਿਆ ਤੇ ਉਹਨਾਂ ਨੇ ਕਿਹਾ ਜੀ ਇਹ ਮਸਲਾ ਜਿਹੜਾ ਬਹੁਤ ਤੁਸੀਂ ਬਹੁਤ ਵਧੀਆ ਉਠਾਇਆ ਤੇ ਇਹ ਬਹੁਤ ਹੀ ਮੰਨਣਯੋਗ ਹੈ ਤੇ ਇਹਨੂੰ ਅਸੀਂ ਐਪਰੀਸ਼ੀਏਟ ਕਰਦੇ ਹਾਂ ਤੇ ਇਹਨੂੰ ਅਸੀਂ ਲਾਗੂ ਕਰਾਂਗੇ। ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਦੇ ਵਿੱਚ ਅਸੀਂ ਪੂਰੇ ਪੰਥ ਨੂੰ ਪੂਰੀ ਸਿੱਖ ਕੌਮ ਨੂੰ ਅਸੀਂ ਸੰਦੇਸ਼ ਦੇਵਾਂਗੇ ਕਿ ਸਾਰੀਆਂ ਜਿੰਨੀਆਂ ਮਾਨਵਤਾ ਦੇ ਪ੍ਰਤੀ ਸੇਵਾਵਾਂ ਨੇ ਉਹ ਇੱਕ ਕੇਸਰੀ ਖੰਡੇ ਦੇ
लोगो दे अधीन निशान दे अधीन अम्बरेला दे अधीन कीतियां जान तां कि सिख कौम दी एक पहचान बन सके मानवता दे प्रति तीसरी खंडा सिख कौम दी एक पहचान होवेगी जी गुरजीत जी बिलकुल जी होना भी होगा जी ओ हो जाएगा जी बिलकुल जी होना भी चाहिए क्योंकि ए बहुत वड्डी गल तुसी दसी साडे श्रोतियां नूं वी असी दुनिया दे विच हर लंबे समय तो सेवा करते आ रहे असी कोई उस सेवा करके उसका फल नहीं प्राप्त करना चाहते पर ए बहुत वड्डी गल है वी असी एक अपनी उस सेवा करने वास्ते एक जिहड़ा होलोग्राम है वह नहीं लगा सके जिवें तुसी पहला कहा भी रेड क्रॉस संस्था जानी पहचानी जाती है सिर्फ उस उन्हां दे लोगो करके पूरी दुनिया दे विच एक ऐसा होलोग्राम जा एक लोगो ऐसा केसरी झंडे दे रूप दे विच होना चाहिए जो गुरजीत जी तुहाडी गल सॉरी मैं अद्धा बहुत शॉर्ट दस रहा कि गुरु साहब सारे श्रोतियां नूं बेनती करदा कि सारे अरदास करो ये बहुत जल्दी हो जाएगा अरदास करो भी सफलता वास्ते और दिन दूर नहीं ऐसे ही साल दे विच आपां गुरु साहब की कृपा होगी सानू गुरु नानक पातशाह ते दस पातशाह या गुरु ग्रंथ साहब जी ते मान है और ओहदा कस्टोडियन जिहड़ा केसरी खंडे दे गुरु ग्रंथ साहिब जी होणगे कोई जथेबंदी नहीं होएगी ओहदी कोई सही गल ओहदे विच कोई सियासी लाहा जां धार्मिक जां कोई ओहदे विच पदवी जां प्रतिष्ठा लैण दी गल नहीं होवेगी मैं तुहाडे माध्यम राहीं फिर एक वारी कहना चाहुंदा कि जिन्नी भी सेवा ग्लोबल सिख विजन जां जो तुसीं मित निजी गल ते मेरे जीवन बारे पुछिया सी कदे भी जीवन दे विच ਅਸੀਂ ਸਰੋਪਾ ਵੀ ਲੈਣ ਤੱਕ ਵਿਸ਼ਵਾਸ ਨਹੀਂ ਰੱਖਦੇ ਤੇ ਨਾ ਲੈਣ ਦੀ ਕੋਸ਼ਿਸ਼ ਕਰਾਂਗੇ ਕਿ ਜਬਰਦਸਤੀ ਨਾ ਹੋ ਜੇ ਅਹੁਦਾ ਲੈਣਾ ਤਾਂ ਦੂਰ ਦੀ ਗੱਲ ਹੈ ਸਿਰਫ ਧਾਰਮਿਕ ਅਹੁਦਾ ਇਸ ਕਰਕੇ ਲੈ ਲਈਦਾ ਕਿ ਕਿਤੇ ਸਟੇਜ ਤੇ ਗੱਲ ਕਹਿਣੀ ਹੈ ਅਗਲਾ ਕਹੂਗਾ ਜੀ ਕੌਣ ਬੋਲ ਰਿਹਾ ਧਿਆਨ ਨਾਲ ਸਾਡੀ ਗੱਲ ਸੁਣ ਲਊਗਾ ਸਾਨੂੰ ਗੁਰੂ ਸਾਹਿਬ ਨੇ ਬਹੁਤ ਕੁਛ ਦਿੱਤਾ ਜੇ ਵੱਧ ਵੀ ਲੈ ਲਾਂਗੇ ਤੇ ਸਭ ਕੁਛ ਗੁਰਜੀਤ ਜੀ ਇੱਥੇ ਛੱਡ ਜਾਣਾ ਵਿੱਚ ਦੁਨੀਆਂ ਸੇਵ ਕਮਾਈਏ ਤਾਂ ਦਰਗਹਿ ਵੈਸਣ ਪਾਈਏ ਕਹੋ ਨਾਨਕ ਬਾਂਹ ਲੜਾਈਏ ਇਹ ਗੁਰੂ ਸਾਹਿਬ ਜੀ ਦਾ ਹੁਕਮ ਉਹਨਾਂ ਦਾ ਸੰਦੇਸ਼ ਤੇ ਉਹਨਾਂ ਦੀ ਜਿਹੜੀ ਉਹਨਾਂ ਨੇ ਮਤ ਸਾਨੂੰ ਜਿਹੜੀ ਬਖਸ਼ੀ ਹੈ ਉਹਨਾਂ ਦਾ ਇਹ ਗਿਆਨ ਜਿਹੜਾ ਬਖਸ਼ਿਸ਼ ਕੀਤਾ ਹੈ ਕਿਰਪਾ ਕਰਕੇ ਉਹ ਸਾਡੇ ਤੋਂ ਇਸੇ ਤਰ੍ਹਾਂ ਸਾਡੇ ਤੋਂ ਸੇਵਾ ਲੈਣ ਜੀ ਹਾਂਜੀ ਗੁਰਦੀਪ ਜੀ ਤੇ ਨਿਸ਼ਾਨ ਸਿੰਘ ਜੀ ਤੁਹਾਡਾ ਤਹਿ ਦਿਲੋਂ ਧੰਨਵਾਦ ਤੁਸੀਂ ਸਾਡੇ ਰੇਡੀਓ ਚੰਨ ਪਰਦੇਸੀ ਦੇ ਸਰੋਤਿਆਂ ਦੇ ਨਾਲ ਸਾਂਝ ਪਾਈ ਜੀ ਮੈਂ ਤੇ ਕਹਿਣਾ ਜੀ ਤੁਹਾਡਾ ਬਹੁਤ ਧੰਨਵਾਦ ਆ ਤੁਸੀਂ ਮੇਰੀ ਗੱਲ ਨੂੰ ਪੂਰੇ ਸੰਸਾਰ ਵਿਚ ਪਹੁੰਚਾਇਆ ਜੀ ਤੇ ਇਹ ਗੱਲ ਮੇਰੀ ਨੀ ਸੀ ਇਹ ਗੁਰੂ ਸਾਹਿਬ ਜੀ ਦੀ ਸੀ ਸਿੱਖੀ ਦੀ ਗੱਲ ਸੀ ਜਿਹੜੀ ਸਾਰੇ ਸੰਸਾਰ ਵਿਚ ਗਈ ਤੇ ਮੈਨੂੰ ਉਮੀਦ ਹੈ ਸਾਰੇ ਸਰੋਤੇ ਜਿਹੜੇ ਆ ਉਹ ਇਸ ਤੋਂ ਜਿਹੜੇ ਆ ਲਾਭ ਉਠਾਉਣਗੇ ਮੇਰੀਆਂ ਗਲਤੀਆਂ ਨੂੰ ਨਾ ਚੁਤਾਰਨਗੇ ਕਿਉਂਕਿ ਅਣਜਾਣ ਬੰਦਾ ਬਹੁਤ ਸਾਰੀਆਂ ਗਲਤੀਆਂ ਕਰਦਾ ਹੈ ਸੋ ਮੈਂ ਤੁਹਾਡੇ ਬਿਲਕੁਲ ਜੀ ਗੁਰਬਾਣੀ ਦੇ ਵਿਚ ਵੀ ਲਿਖਿਆ ਕਹਿੰਦੇ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ ਕਹਿੰਦੇ ਨੇ ਸਾਨੂੰ ਨਿਰਸਵਾਰਥ ਹੋ ਕੇ ਇਸ ਦੁਨੀਆਂ ਦੇ ਵਿਚ ਮਾਨਵਤਾ ਦੀ ਸੇਵਾ ਕਰਨੀ ਚਾਹੀਦੀ ਹੈ ਤੇ ਜਿਸ ਦੇ ਵਿਚ ਅਹਿਮ ਰੋਲ ਅਦਾ ਕਰ ਰਹੀਆਂ ਨੇ ਗਲੋਬਲ ਸਿੱਖ ਸੰਸਥਾਵਾਂ ਜਾਂ ਹੋਰ ਕਈ ਐਸੀਆਂ ਸੰਸਥਾਵਾਂ ਜੋ ਆਪਣੇ ਨਿਰਸਵਾਰਥ ਹੋ ਕੇ ਇਸ ਕੁੱਲ ਕਾਇਨਾਤ ਦੀ ਸੇਵਾ ਕਰਨ ਵਾਸਤੇ ਹਰ ਵਕਤ ਤਤਪਰ ਰਹਿੰਦੀਆਂ ਨੇ ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਾ ਤੁਸੀਂ ਆਪਣੇ ਵਿਚਾਰਾਂ ਦੀ ਸਾਂਝ ਰੇਡੀਓ ਚੰਡ ਪਰਦੇਸੀ ਦੇ ਮਾਧਿਅਮ ਰਾਹੀਂ ਜ਼ਰੂਰ ਦੱਸਣਾ ਤੇ ਜੇਕਰ ਕੋਈ ਵੀ ਗੱਲਬਾਤ ਕਰਨੀ ਚਾਹੁੰਦੇ ਹੋ ਜਾਂ ਕੋਈ ਐਡਵਰਟਾਈਜ਼ਮੈਂਟ ਦੇਣਾ ਚਾਹੁੰਦੇ ਹੋ ਤਾਂ ਗੱਲਬਾਤ ਕਰ ਸਕਦੇ ਜੀ ਸਰਵਨ ਟਿਵਾਣਾ ਜੀ ਦੇ ਨਾਲ 219-670-4579 ਤੇ ਨਾਲ ਨਾਲ ਸਾਂਝ ਪਾ ਸਕਦੇ ਦਰਸ਼ਨ ਬਸਰਾਓ ਜੀ ਦੇ ਨਾਲ 815-557-4999 ਦੇ ਉੱਤੇ ਜ਼ਿੰਦਗੀ ਜ਼ਿੰਦਾਬਾਦ ਰੱਬ ਰਾਖਾ ਜਾਂਦੇ ਜਾਂਦੇ ਤੁਹਾਡੇ ਵਾਸਤੇ ਇਹ ਗੀਤ